जय गुरु जी सारी संगत नूं। अच्छा थोड़े नाल एक सलाह करनी सी जी मैं कि जिहड़ी संगत अपने आप नूं कहिंदी है भी असीं बहुत गुरु जी दे नाल जुड़े हुए हाँ पहुँचे हुए हाँ गुरु जी साडी हर गल मानदे हैं। देखो गुरु जी सब दी सब मानदे हैं मगर तुसी लोग उन्हां दा मिसयूज़ ना करो। देखो लुधियाने च लोगों ने गुरु जी नूं इन्ना मिसयूज़ किया जी शहद आ रहा है कदे जलंधर आ रहा है कदे अमृतसर आ रहे लोग दूर दूरों आ रहे हैं। फिर कहिंदे जी रात नूं 2 बजे मिश्री इहदा लैची का भोग लग रहा है जी उड़दे हैं चिड़िया की तरह कदे बदाम उड़दे हैं। देखो इन्ना जलूस कढ रहे हैं गुरु जी का संगत ये ना हो कि गुरु जी संगत नूं प्यार करन दी जगह अपने अंदरों ही कढ के बाहर मारन जिहदा तुहाडे कोल कोई सोल्यूशन नहीं है ना डॉक्टर थोड़ा ट्रीटमेंट कर सकनगे ना कोई भी थोनों हैल्प नहीं कर पाऊगा। इन्ना गुरु जी की इन्नी शक्ति है कि तुसी उन्हां नूं ना इग्नोर करो। गुरु जी बहुत पहुँचे हुए हैं थोड़े दिल्ली च मैं रोज़ मैसेज आते हैं कोई कहिंदा जी मेरे को 1 बजे रोटी खाते आके मैं हुक्म कर दें तू ये बना तू ये कपड़े पा के बैठ ये जिहड़ियां जनानियां वाली गल्लां है ना ये बंद करन सीधे गुरु जी नाल जुड़न ना कि इन चीज़ों कोई वह नहीं है कोई गुरु नहीं बनन लग्या इन्हों गन कहन नाल भी जी ऐ करो जी वाह करो जी पीले कपड़े पाओ लाल कपड़े पाओ अज कढ़ी बनाओ अज राजमा बनाओ गुरु जी का हुक्म है। गुरु जी का कोई हुक्म नहीं सी वो तो सिंपल सी चाहे तुसी नून रख के रोटी उन्होंने दे दो पर ये जिहड़ियां तुसी फ्रॉड गल्लां करते हो अपने आप नूं खिंचदे हो भी असी गुरु जी बन गए साडे लोकी साडे पैरी हथ लाण या कुछ भी ये सब फ्रॉड गल्लां बंद करो। जिन्नी भी संगत है देखो सब मावां है कोई ये तो है नहीं भी कोई छोरे हैं सबनों पता है भी अपने घर च अपने गुरु नूं कित्थे दर्जा देईदा है। तुसी अपने गुरु नूं दर्जा अपने पैरां च दित्ता होया रोल रखिया गुरु नूं ना कि उन्हें सिर मत्थे ते रखिया होया। अगर जिस दिन तुसी सिर मत्थे ते रखोगे ना मैं थोनों इन्नी गरंटी लिख के दे सकती हाँ कि थोड़ा तुसी पिछे मुड़ के नहीं कदे झाकोगे बस इन्ना क मैं थोड़े नाल कह सकती। इस करके बेनती यही है कि गुरु नूं सीधे भावुक रूप नाल अपने सीधे सिंपल रूप नाल गुरु नूं मन्नो ना कि थोड़े गुरु कपड़ियां नूं देख के खुश होणगे ना थोड़े पैसे नूं किसी चीज़ नूं नहीं। गुरु लई इह चीज़ां कोई अहमियत नहीं रखती गुरु तो खुद पैदा करता उन्हें की लैना सातों। तुसी अपनी मेहरबानी करके हाथ जोड़ के बेनती है कि गुरु नूं बदनाम ना करो। ये गुरु थोनों पता नहीं किन्ने जन्मों का थोनों कष्ट दे के चला जाऊगा उहदी एक बद्दुआ पता नहीं किन्ने कोला खराब कर दें थोड़ियाँ। बेहतर यही है कि हाथ जोड़ के तुसी अपने आप नूं संभालो चाहे वह जेंट्स हैं चाहे लेडीज़ हैं। देखो जिहड़े लुधियाने किता है मैं उन्होंने बचपन तो वाकफ हाँ भी वह कैसे नेचर दे की है और कहिंदे जी रात नूं सानूं 2 बजे गुरु जी प्रसाद दे के जांदे पहला नहीं दिंदे बई ये पहला प्रसाद देंदे हैं। देखो फिर उत्थे बकायदा पुलिस आई उहदा की फायदा देखो अपने गुरु की कितनी बदनामी हुंदी है। तुसी आके जे देखो ना भी इस तरह कर रहे हैं लोकी तो सानूं दुख हुंदा भी तुसी लोग फ्रॉड क्यों खेलदे हो गुरु जी लई गुरु जी थोड़ा की थोड़े लिए की करन ऐसा भी जिहड़ा थोनू संतुष्टि होवे। तुसी संतुष्टि अपने अंदर पैदा करो ताकि गुरु थोड़े नाल जुड़े तुसी गुरु नाल जुड़ो उहदे चरणां च रहो ताकि थोनू कोई खब्बे सच्चे तत्ती हवा ना लगे। बस बेनती यही है बार बार मैं थोनू इक्को ही रिक्वेस्ट करदी हाँ भी ये फ्रॉड गल्लां इधर उधर लियाँ गल्लां करनियां टैलीफोन ते असीं सानू गुरु जी ऐ दिखे सानू आ दिखिया लोगों गुमराह करते हैं। मैं थोनू अज दसदी हाँ कई सत्संगी ऐसे हैं जिहड़ियां कुड़ियां कुंवारियां या कुछ है गरीब घर दियां उन्हां कोल फोन आते हैं तुसी जी ऐ करो तीन उहदे तीन बच्चे हैं जी तुसी ब्याह करा लो थोड़ा ऐ सुख हो जूगा जी गुरु जी का हुक्म है। मतलब ये गल्लां नाल कुछ नहीं पिया तुसी रिश्ते कराउण वाले थोड़ी ना हो तुसी अपने गुरु नूं अरदास करो गुरु आपे ही करे रिश्ते ना करे। तुसी हर चीज़ नूं गुरु नूं अगे लिया के तुसी उहदी बदनामी करदे हो तुसी हर चीज़ ना गुरु की बदनामी करदे हो। ये नहीं पता थोनू भी तुसी गुरु तो उपर ही है तुसी उपर नूं करके बोलदे हो ना सारा कुछ करचरा थोड़े मूँह ते आंदा है। बेहतर है गुरु के चरणा करनी झाको गुरु की मत्था भी ना देखो तुसी चरण ही दिखते रहन थोड़े चरण नाल ही संतुष्टि है गुरु जी दे। देखो मैं बार बार थोनू यही कहनी हाँ बड़े मंदिर नूं भी तुसी बदनाम कर रहे हो सारे डुगरी भी जलंधर भी सब लोग यही कह रहे हैं भी शायद मंदिरां चों यह कुछ आ रहा है भी ऐ कहें ऐ कहो
इस करके बेहतर है कि मंदरां नूं शांति नाल रहन दो। तुसी मनना मनो गुरु जी नूं, नहीं मनना ना सी, पर फ्रॉड करने बंद कर दो। थोनू बार बार बेनती यही कर रहे हैं, ऐसा ना हो भी थोनू कोई लेने के देने पै जान। कल नूं फिर ना कहियो भी साडा गुरु जी ने यह नहीं किया वो नहीं किया, क्योंकि गुरु जी बैठ के बहुत कुछ कर देंगे, हुण भी कर देंगे। मैं थोनू अज पहला सत्संग उही सुनानी हां जो 2008 च होया। मेरे बड़े छोटी बहू दे बच्चा होना सी, गुरु जी मैनू मंगलवार नूं दिखाई देंदे हैं कि उठ आंटी तू सुती पई है, मैं जाग रहा। मैं हाँ जी दसो की गल है। मैं उठ के बैठ गई हाथ जोड़ के, कहिंदे ऐ कर वीरवार नूं बच्चा 8 to 10 होना चाहिए ते 2 बोतलां संगरूर कोई समाध है उत्थे पा के आ। मैं जी ठीक है मैं पा आऊँगी वीरवार नूं। मैं ठीक है जी, बुधवार कढ़िया मैं बड़ी औखी, चलो भी कल नूं बच्चे। मैं वीरवार उठी सवेरे नहाई तो ही बच्चे नूं उन्हूं भी नहलाया बहू नूं, मैं तू हस्पताल जाया टाइम तो पूरा ही है, अल्ट्रासाउंड कराया ते मैं संगरूर जाया नहीं। कहिंदी ठीक है मम्मी। मैं संगरूर तो 2:30 बजे आई, मत्था टेक के इधरों बोटी आ गई हॉस्पिटल चों ते रोन लग गई। मैं की होगा? कहिंदे मम्मी बच्चे की हार्ट बीटिंग बिल्कुल माइनर है ते वो कहिंदे हुण ही आ जाओ ऑपरेशन कर देंगे, नहीं बच्चे ने नहीं बचना। मैं कोई गल नहीं, मेरे दिमाग च गुरु जी सी ते मैं उन्होंने कहा मैं तू खाना खा खा के फिर आप चलते हाँ देखते हैं कि प्रोग्राम बनता है किस तरह कड़ा हूँ ही कर देंगे जाते ही। मैं उन्होंने हौसला दिता, खाना खिलाया, खिला के 4 बजे हॉस्पिटल लै गई। लैके गई तो डॉक्टर मैनू गर्म हो गई, कहिंदे थोनू पता नहीं जी तुसी सियाने बयानू इन्ने बच्चे थोड़े हथों निकले हैं, तुसी इन्ना नहीं पता बच्चे की जान भी जा सकती है। मैं कोई गल नहीं रूबी जी, तुसी जो हो गया हूँ ठीक है। इन्हे नू सीनियर डॉक्टर आ गए, कहिंदे की हो गया रूबी? कहिंदे इस तरह करके गल हो गई। वो कहिंदे फिर की हो गया? 4 ना कीता 6 कर देंगे, 6:30 कर देंगे। चलो 6:30 बजे का टाइम दे दिता असी, भी ठीक है चलो दिता। मैं गुरु जी ते आई गई बैठी, मैं गुरु जी 6:30 बजे का देता हूँ तुम देख लो किमें खिंचना काम कर दे कराते जी। 6:30, 6:45 हो गए, 6:45 बजे हजे वो कह रही है चलो पेशेंट नूं तैयार करो, साफ सुफ करो और लेबर रूम च लियाओ ऑपरेशन लिए। वो कहते जी ठीक है। इन्हे नर्सा समान समून चक रही सगियाँ, साफ सफाई स्टरलाइज किया हुआ से समान सारा बहू का, तो लैके जान लगे। इन्हें 2 एमरजेंसी आ गई, इन जबरदस्त एमरजेंसी आई कि उन्होंने इग्नोर नहीं किया जा सकता 2 लेडीज़ ने। तो उन्होंने चलो 7:45 करते कराते, तो मैनू रूबी कहती डॉक्टर कहती चाची जी मैं मेरी कजन मेरे जेठ की बेटी है वो कहती चाची जी मैं असी चाह पी लिए बहुत थक गया अज। मैं क्या पी लो। जिस तरह 8 बजे मैं मत्था जमीन पर मत्था टेकया सिर नूं लाया, मैं क्या गुरु जी पैरी बहने टाइम थोड़ा शुरू हो गया, मैं साडा तो खत्म हो गया। कह के आप बैठ गए निश्चिंत हो के, पहला मैंने बहुत घबराहट सी भी 8 किवें बचेंगे। गुरु जी ने 8 बजाते 9:05 बहू नूं लै गए, 9:29 पोता हो गया। पोता होया, पोता बड़ा ही सोहना हसदा खेलदा आया, हसदा भी जिवें पता नहीं बड़ी देर तो जानदा हुंदा। चलो कोई 11 दिसंबर होया रात को, 12 दिसंबर सवेरे कहते जी ये ब्रेन नहीं, ये लीवर नहीं, ये ये नहीं, नर्सरी च पे है बच्चा, वो पाइपा लाती हैं जी। मैं बड़ी टेंशन च, मैं हाय 12 तारीख अज गुरु जी ने कहा भी कष्ट आ रहा है ते तो हो गया ठीक बच्चा। चलो फिर भी दिमाग से कशमकश चलती रही गुरु जी लई। 12 तारीख निकली, 13 दी सवेरे गुरु जी की आवाज़ च मेरी बेटी की आवाज़ च गुरु जी बोलते हैं ऐ कर इन्हू छुट्टी करा के ले जा फलाने डॉक्टर नू दिखाया। मैं कहा जी ठीक है। मैं डॉक्टर अविनाश नू उन्हू कहा डॉक्टर नू अतुल नू जिहड़ा हॉस्पिटल च सी, मैं कहा बेटे मेरे साडे दुध दी तलाई का फंक्शन हुंदा है 2 घंटे का, मेरे पहला पोता है भी तुसी अगर दे दो 2 घंटे लिए बच्चा सानू। कहिंदे जी ठीक है लै जाओ। मैं बच्चा लैके आई, वह कहते राउंड तो बाद लै जी। मैं ले आई, लैके शॉल च लपेट के मैं डॉक्टर अविनाश नूं दिखाया। वो कहते जी बच्चा तो ठीक है नॉर्मल है, पर फिर भी मैनू 9:30 के विचकार डेली दिखाना है। मैं क्या जी क्यों? कारण उही जनानिया वाली। मैं क्या क्यों जी? कहते मैं देखना वेट गेन करता है लूज़ करता है बस, और कुछ नहीं। मैं ठीक है जी। मैं डॉक्टर अतुल नूं कहा, मैं क्या अतुल 13 तारीख नूं
13 दिसंबर मैं घर तो बैठे 5 बज गए सानू बहस वसीया कर दे वो छुट्टी ना दे असी छुट्टी लैनी है चलो लै के लिख के खाली पेपर ते मैं तू साइन करा ले तेरे ते कोई एक्शन नहीं आंदा मैं जिम्मेवार चलो हो गया साइन करके मैं अपने बच्चे नू ले आई घर 13 बच्चे उस नर्सरी च होर सी मेरे पोते समेत 14 सी ते रात नू 11:15 बजे नर्सरी च सिलेंडर फटिया 13 दे 13 बच्चे खत्म हो गए एक भी बच्चा नहीं बचा सिर्फ मेरा पोता बचे है हुण तुसी देख लो 2008 च गुरु जी नहीं सी गुरु जी एडी कृपा अगर तुसी उन्हां नू सच्चे मन नाल याद करो ना तो थोड़ी की नहीं मनणगे थोड़ी सब कुछ मनणगे गुरु जी खुद कहंदे सी कहंदे आंटी जब मैं हाँ प्रेजेंट हाँ तो मैं लोगों के कल्याण बहुत घट कर सकता क्योंकि मेरे हाथ बन्ने हुए हैं जे मैं पिछों लाइना लग्या करनगियां तुसी देखा करोगे मैं हसदे कहंदे चल चल देखे नहीं सोने तुसी इहे जे भी लाइना लगनगियां तो मजाक च मैं उन्होंने लै लैंदी सी चलो हुण लगदियां वह कहंदे सी पिछों कल्याण कोई आके मत्था भी टेकूगा ना मेरे दर ते उहदा कल्याण होके जाऊगा इस करके बेनती बार बार फिर मैं थोनू यही कह रही हाँ भी गुरु नूं ना बेचो ना हो करो लोगों ने धंधा बना लिया ब्रेसलेट बेचण दा होर माला बेचण दा कोई कुछ देखो गुरु दे हुंदे तुसी किसी ने कोई बेचिया क्यों नहीं बई पिछों क्यों बेचना शुरू करता सोर्स ऑफ इनकम क्यों बना ली गुरु नूं ये छड़ दो इन्हां दा मुआवजा थोनू बहुत सूद समेत भरना पऊगा जे किसी दा मन है शरदा है तुसी सिंपल फोटोआं दे दो क्यों है ब्रेसलेट होर पांच पंते और तुसी कदे सोचिया वी किन्नी शुद्ध आत्मा है जिहड़ी तुसी गंदे मन दे काम भी करदे हो पा के अपने आप सजाने हो सजाना अपने गुरु नू दे नाल सजो ना तुसी गुरु दियां चीज़ां पा के ना सजो तुसी सोचदे हो भी गुरु दियां चीज़ां पा लियां ब्रेसलेट्स लोग की कहणगे हाँ भाई गुरु जी नू मनदे आ मैं अज तक नहीं पाईआं कदे भी कुछ भी एक वारी मैं डायमंड दा बनवाया सी पेंडल गुरु जी दी फोटो नाल ते मैं कहा गुरु जी ब्लैस कर दो चक के किसे लेडी नू फड़ाता मैं कहा लै गुरु जी मैं तो 10,000 दा बनाया कहने फिर की हो गया मैं की करा फिर देता ठीक है जी मैं थोड़ा जा तो महसूस होया मैं फिर चुप हो गई कहने जब मैं बैठा फिर तेनू की लोड़ पाने की आटी आह चीज़ा मैं कहा अच्छा जी मैं अज तक ना ब्रेसलेट पाया ना कोई चीज़ जो गुरु जी दिती है वह मैं सब पानी हाँ वो चाहे सूट है चाहे उन्हों की अंगूठी है चाहे उन्हों की घड़ी है चाहे चेन है जो भी दिता है उन्होंने सिर मत्थे पर इस करके थोनू बार बार हाथ जोड़ के बेनती यही है सत्संग तो मैं बहुत सुना दूंगी मगर मेरे आ जिहड़ा कल दा एपीसोड होया ना उन्हें मन मेरा हिला के धरता भी संगत इन्नी मतलब मन नहीं रही अपनी बल्ले बल्ले करा रही है ये बल्ले बल्ले छड़ दो चाहे कोई भी है चाहे वह किन्ना बड़ा मिनिस्टर है कुछ है तुसी दिक देखो थोने अज तक किसी पुरानी संगत चो किसी ने कहा भी इस तरह करके आ करो जी आ करो जिनी नवी संगत अपने आप नू खिच रही है ये नहीं पता नवी संगत की रस्सी एक बार गुरु ने छड़ी ना ढिली तो सारे मुद्दे मूँह गिरोंगे बिल्कुल नहीं हथ पल्ले कुछ आना फिर मैं थोनू बार बार कह रही हूँ बचा लो अपने आप नू गुरु के शरण च ला दो ना कोई दिखावा करो ना कुछ थोतो कुछ सड़दा है गुरु के शरण च पा दो नहीं सड़दा तो रहन दो दिखावा ना करो भी साढ़े को ये है तुसी देखो गुरु जी ने मैं थोनू अज दस ही दिनी हाँ गुरु जी आए सी हो गए 4-5 महीने गुरु जी कहते जनानियाँ की कर दी हैं मेकअप कर करके लेपा पोची करके फेसबुक पर आती हैं खूब सैट सुट आह पा के ब्रेसलेट ये वो कहते जी मैनू मनना है तो सीधे सिर नाल मनना फिर अपनी शक्ल दिखा के क्यों मनते हो इस करके जे तुसी मनना है गुरु नू सीधे रस्ते मानो फेसबुक गुरु जी के होंदे भी तो सी उस वेले क्यों नहीं चलाया तुसी गुरु जी हुंदे वट्सएप भी सी सब कुछ सीगा ठीक है वो टामे टामे बंदियां कोल सी बहुत घट बंदियां कोल मगर सी तो सही ना तुसी कोशिश करो जी गुरु की सेवा करनी है निष्पाक करो और गुरु की संगत जोड़न की जगह जोड़ो तोड़ो ना गुरु नूं बुरा भला ना कहे कोई कोई भी असी ऐ किया जी ऐ किया तुसी किया अपने लिए किया गुरु लिए कुछ नहीं किया प्रसाद लाने हो तुसी लाने हो गुरु ने नहीं कहा थोनू प्रसाद लाओ मैं अज तक गुरु नूं प्रसाद नहीं लगाया कि गुरु में तो दूर हो गया क्योंकि प्रसाद की लाना मैंने दसो तुसी जब थाली अपनी अगे आने हो गुरु जी नूं कहो कि आओ गुरु जी आपां खाना खाइए गल खत्म होगी वह गुरु थोड़े नाल आके बैठ के खाना खा लेंदे हैं जब थाली च लै जाने हो जी वह प्रसाद उहदे विच पाओ जी ये पाओ ठीक है लंगर जब करदे हो तुसी वह जायज़ है वह थाली भी बनती है चाह प्रसाद भी बनता है सब कुछ है
ਹੁਣ ਲੋਕਾਂ ਦਾ ਮੈਂ ਸੁਣਦੀ ਹਾਂ, ਅਸੀਂ ਜੀ ਰੋਜ਼ ਪ੍ਰਸ਼ਾਦ ਲਾਉਂਦੇ ਹਾਂ, ਅਸੀਂ ਚਾਹ ਲਾਉਂਦੇ ਹਾਂ ਜੀ, ਇਹ ਕਰਦੇ ਹਾਂ ਉਹ, ਇਹ ਗੱਲਾਂ ਨਾਲ ਕੁਛ ਨਹੀਂ ਪਿਆ। ਲਾਓ ਨਾ ਲਾਓ, ਦੇਖੋ ਤੁਸੀਂ ਗ੍ਰਸਤੀ ਵਾਲੇ ਹੋ, ਸਵੇਰ ਦੀ ਬਣੀ ਸਬਜ਼ੀ ਸ਼ਾਮ ਨੂੰ ਵੀ ਖਾਈ ਜਾਂਦੀ ਹੈ, ਸ਼ਾਮ ਦੀ ਸਵੇਰ ਵੀ ਖਾਈ ਜਾਂਦੀ ਹੈ, ਇਹਨਾਂ ਦਿਖਾਵੇਬਾਜ਼ੀਆਂ 'ਚ ਕੁਛ ਨਹੀਂ ਪਿਆ। ਗੁਰੂ ਨੂੰ ਅਗਰ ਰੋਟੀ ਵੀ ਦੇਣੀ ਹੈ ਨਾ, ਇੱਕ ਨੂਨ ਨੱਕ ਕੇ ਦੇ ਦਿਉ ਦੇਸੀ ਘੀ ਚੋਪੜ ਕੇ, ਗੁਰੂ ਉਸੇ 'ਚ ਵੀ ਖੁਸ਼ ਹੋ ਜਾਂਦੇ ਕੱਪ ਚਾਹ ਨਾਲ। ਇਹ ਮੈਂ ਆਪਣਾ ਪਰਤਾਇਆ। ਮੈਂ ਅੰਪਾਇਰ ਸਟੇਟ ਗਈ ਸੀ 2 ਵਜੇ ਇੱਕ ਦਿਨ, ਗੁਰੂ ਜੀ ਨੇ ਮੈਨੂੰ ਬੁਲਾਇਆ, ਕਹਿੰਦੇ ਬੱਸ 'ਚ ਆ, ਮੈਂ ਬੱਸ 'ਚ ਚੱਲੀ ਗਈ ਅਤੇ ਮੈਨੂੰ ਭੁੱਖ ਲੱਗੀ ਹੋਈ ਸੀ, ਮੈਂ ਰਸੋਈ 'ਚ ਗਈ, ਪਰੌਂਠੇ ਬਣਾਏ 2 ਨੂਨ ਅਜਵਾਇਣ ਦੇ ਨਾਲ, ਚਾਹ ਦੀ ਗੜਵੀ ਬਣਾ ਲਈ। ਗੁਰੂ ਜੀ ਅੰਦਰ ਸੀ, ਮੈਂ ਕਿਹਾ ਚੱਲ ਜਦ ਤੱਕ ਗੁਰੂ ਜੀ ਅੰਦਰ ਹੈ ਮੈਂ ਆਪਣਾ ਚਾਹ ਪੀ ਕੇ ਵਿਹਲੀ ਹੋ ਜਾਊਂਗੀ। ਮੈਂ ਗੜਵੀ 'ਚ ਚਾਹ ਪਾਈ, ਨਾਲ ਗਲਾਸ ਰੱਖ ਲਿਆ, ਪਰੌਂਠੀ ਰੱਖ ਲਈ। ਗੁਰੂ ਜੀ ਕਮਰੇ 'ਚੋਂ ਆਏ, ਠੁੰਮਕ ਠੁੰਮਕ ਕਰਦੇ, ਕਹਿੰਦੇ ਕੀ ਕਰਦੀ ਹੈ? ਮੈਂ ਕਿਹਾ ਜੀ ਭੁੱਖ ਲੱਗੀ ਸੀ, ਪਰੌਂਠੀ ਬਣਾਈ। ਲੈ ਫਿਰ ਮੈਨੂੰ ਨਹੀਂ ਪੁੱਛਿਆ, ਮੇਰਾ ਵੀ ਤਾਂ ਰੋਟੀ ਦਾ ਟਾਈਮ ਹੈ। ਮੈਂ ਕਿਹਾ ਹਾਂਜੀ, ਆਪਣੇ ਆਪ ਚੱਕੀ ਇੱਕ ਰੋਟੀ, ਜਿਵੇਂ ਮੈਂ ਰੋਲ ਕਰਕੇ ਖਾ ਰਹੀ ਸੀ, ਇੱਕ ਰੋਲ ਕੀਤੀ, ਅੰਦਰੋਂ ਗਲਾਸ ਚੱਕ ਲਿਆ, ਕਹਿੰਦੇ ਮੇਰੀ 'ਚ ਵੀ ਪਾ ਚਾਹ। ਉਹ ਚਾਹ ਗੁਰੂ ਜੀ ਨੇ ਵੀ ਪੀ ਲਈ, ਉਸ 'ਚ ਕੀ ਹੋਇਆ? ਕੁਛ ਨਹੀਂ, ਬਲਕਿ ਇਹਦੀ ਮਨ ਨੂੰ ਖੁਸ਼ੀ ਹੋਈ ਵੀ ਦੇਖੋ ਗੁਰੂ ਨੇ ਮੇਰੇ ਨਾਲ ਕਿਵੇਂ ਬੈਠ ਕੇ ਖਾਣਾ ਖਾ ਲਿਆ। ਅਸੀਂ ਸਾਰੇ ਇੱਕੋ ਥਾਲੀ 'ਚ ਖਾਂਦੇ ਰਹੇ ਹਾਂ ਗੁਰੂ ਜੀ ਨਾਲ। ਮੈਂ ਅੱਜ ਤੱਕ ਕਦੇ ਸ਼ੋਅ ਨਹੀਂ ਕੀਤਾ ਵੀ ਅਸੀਂ ਠੀਕ ਹੈ, ਗੁਰੂ ਨਾਲ ਹੈ ਤਾਂ ਨਾਲ ਹੈ। ਆਪਣਾ ਤਨ ਮਨ ਧਨ ਜੋ ਜਿੰਨਾ ਕੋਈ ਕਰ ਸਕਦਾ ਕਰੋ, ਪਰ ਕਦੇ ਦਿਖਾਵਾ ਨਾ ਕਰੋ। ਦਿਖਾਵੇ ਨਾਲ ਤੁਹਾਨੂੰ ਤਕਲੀਫ ਹੋਣੀ ਹੈ, ਤੁਹਾਡੇ ਬੱਚਿਆਂ ਨੂੰ ਤਕਲੀਫ ਹੋਣੀ ਹੈ, ਤੁਹਾਡੇ ਘਰ 'ਚ ਕੋਈ ਤਕਲੀਫ ਆਉਣੀ ਹੈ, ਉਹਨੂੰ ਤਕਲੀਫ ਨੂੰ ਕੱਢਣ ਦੀ ਕੋਸ਼ਿਸ਼ ਕਰੋ, ਨਾ ਕਿ ਪਾਲ ਲਓ ਉਹਨਾਂ ਨੂੰ ਵੀ ਆ ਕੇ ਪਾਲ, ਉਹਨੂੰ ਕੱਢੋ। ਆਪਣੇ ਆਪ ਨੂੰ ਸਾਫ਼ ਸੁਥਰੇ ਰੱਖੋ। ਕੋਈ ਕੱਪੜੇ ਗੁਰੂ ਲਈ ਤੁਸੀਂ ਸਿੰਪਲ ਕੱਪੜੇ ਪਾ ਕੇ ਜਾਓ, ਜਿੰਨੇ ਪਾਉਣੇ ਹੈ। ਕੋਈ ਗੁਰੂ ਨਹੀਂ ਕਹਿੰਦਾ ਤੂੰ ਮੇਰੇ ਮੰਦਰ 'ਚੋਂ ਨਿਕਲ ਜਾ। ਮੈਂ ਤੁਹਾਨੂੰ ਅੱਜ ਦੱਸਦੀ ਹਾਂ, ਮੈਂ ਇੰਨੀ ਫੈਸ਼ਨੇਬਲ ਸੀ, 374 'ਚ ਕੋਈ ਨਹੀਂ ਸੀਗਾ ਫੈਸ਼ਨੇਬਲ, ਮੈਂ ਤਾਂ ਆਪਣੀ ਨਿਗਾਹ 'ਚ ਦੇਖਿਆ ਨਹੀਂ ਅੱਜ ਤੱਕ। ਮੇਰੇ ਬੰਬੇ ਤੋਂ ਬਲਾਊਜ਼ ਸਿਲਨੇ, ਕਦੇ ਕੁਛ, ਮਤਲਬ ਇੰਨੀ ਮੈਂ ਆਪਣੇ ਆਪ ਨੂੰ ਹੈਂਕੜ 'ਚ ਰੱਖਦੀ ਸੀ। ਇੱਕ ਦਿਨ ਗੁਰੂ ਜੀ ਦੇ ਜਲੰਧਰ ਬੈਠੇ ਸੀ, ਮੈਂ ਸ਼ਫੋਨ ਦੀ ਸਾੜੀ ਪਾਈ ਹੋਈ, ਫੈਂਸੀ ਬਲਾਊਜ਼, ਅਤੇ ਕੋਈ ਲੇਡੀ ਆਈ। ਗੁਰੂ ਜੀ ਕਹਿੰਦੇ ਹਾਂ ਆਂਟੀ ਕਿਵੇਂ ਆਈ ਹੈ? ਕਹਿੰਦੇ ਜੀ ਮੱਥਾ ਟੇਕਣ ਆਈ ਹੈ, ਤੁਹਾਨੂੰ ਐਵੇਂ ਆਈਦਾ, ਇਹ ਕੱਪੜੇ ਪਾ ਕੇ ਆਈਦਾ। ਮੈਂ ਸੋਚਾਂ, ਮੈਂ ਕਿਹਾ ਤਾਂ ਵਿਚਾਰੀ ਬਿਲਕੁਲ ਸਿੰਪਲ ਹੈ, ਮੈਨੂੰ ਤਾਂ ਟੋਕਿਆ ਨਹੀਂ, ਇਹਨੂੰ ਟੋਕਤਾ। ਜਦੋਂ ਚਲੀ ਗਈ ਨਹੀਂ ਰਿਹਾ ਮੇਰੇ ਤੋਂ, ਬੇਚੈਨੀ ਰਹੀ ਮੈਨੂੰ ਬਹੁਤ ਜ਼ਿਆਦਾ। ਮੈਂ ਕਿਹਾ ਗੁਰੂ ਜੀ ਇੱਕ ਗੱਲ ਦੱਸਾਂ, ਪੁੱਛਾਂ? ਕਹਿੰਦੇ ਪੁੱਛ। ਮੈਂ ਕਿਹਾ ਤੁਸੀਂ ਉਹਨੂੰ ਕਿਉਂ ਟੋਕਿਆ, ਮੈਨੂੰ ਕਿਉਂ ਨਹੀਂ ਟੋਕਿਆ? ਕਹਿੰਦੇ ਆਂਟੀ ਜੀ ਮੈਂ ਤੈਨੂੰ ਟੋਕਦਾ ਤੂੰ ਤਾਂ ਗੁੱਸਾ ਖਾ ਜਾਂਦੀ, ਵੀ ਮੈਨੂੰ ਐਂ। ਕਹਿੰਦੇ ਆਂਟੀ ਬਿਲਕੁਲ ਸਿੰਪਲ, ਮੈਂ ਰੋਜ਼ ਸੁਨਿਆਰੇ ਦੇ ਬੈਠੀ ਹੁੰਦੀ ਸੀ ਜੀ, ਰੋਜ਼ ਕੱਪੜੇ ਵਾਲੇ ਦੇ। ਮੈਂ ਆਪਣੀ ਗਲਤੀਆਂ ਆਪ ਦੱਸਦੀ ਹਾਂ ਵੀ ਮੈਂ ਇੰਨੇ ਹੀ, ਮਤਲਬ ਸ਼ੌਕੀਨ ਸੀ ਹਰ ਚੀਜ਼ ਦੀ। ਗੁਰੂ ਨੇ ਕਿਹਾ ਮੈਂ ਅਗਲੇ ਦਿਨ ਹੀ ਸੂਟ ਬਣਾ ਕੇ ਪਾਉਣੇ ਸ਼ੁਰੂ ਕਰਤੇ। ਮੈਂ ਪਹਿਲਾਂ ਸੂਟ ਨਹੀਂ ਪਾਉਂਦੀ, ਸਾੜੀ ਪਾਉਂਦੀ ਸੀ ਸ਼ੁਰੂ ਤੋਂ, ਮੈਰਿਜ ਤੋਂ ਬਾਅਦ। ਮਤਲਬ ਵੀ ਗੁਰੂ ਨੇ ਜੇ ਇੱਕ ਗੱਲ ਕਹਿਤੀ ਨਾ, ਉਹ ਤਰੀਕੇ ਨਾਲ ਸਮਝਾਉਂਦੇ ਤੁਹਾਨੂੰ, ਤੁਸੀਂ ਉਹ ਸਮਝੋ। ਇਹ ਨਾ ਹੋਵੇ ਵੀ ਤੁਸੀਂ ਨਾ ਸਮਝ ਕੇ ਇਗਨੋਰ ਕਰ ਦਿਓ ਗੁਰੂ ਦੀ ਗੱਲ ਨੂੰ, ਇੱਧਰ ਦੀ ਇੱਧਰ, ਇੱਧਰ ਦੀ ਇੱਧਰ। ਤੁਸੀਂ ਇੱਕ ਵਾਰੀ ਗੁਰੂ ਨੂੰ ਨਿਸ਼ਪਾਕ ਫੋਟੋ ਦੇ ਅੱਗੇ ਬੈਠ ਕੇ ਦੇਖੋ, ਤੁਹਾਡਾ ਮੇਰਾ ਰਿਜ਼ਲਟ ਹੈ, 1 ਮਹੀਨੇ ਦੇ ਅੰਦਰ ਤੁਹਾਡੀ ਗੱਲ ਦਾ ਜਵਾਬ ਤੁਹਾਨੂੰ ਹਰ ਹਾਲਤ ਮਿਲੂਗਾ, ਕਿਵੇਂ ਮਰਜ਼ੀ ਮਿਲ ਜੇ। ਥੋੜ੍ਹਾ ਜਿਹਾ ਬੇਨਤੀ ਇਹੀ ਹੈ ਕਿ ਗੁਰੂ ਨੂੰ ਨਾ ਪਰਖੋ, ਨਾ ਪਰਖੋ। ਜਲੰਧਰ ਅਸੀਂ ਬੈਠੇ ਸੀ, ਮੈਂ ਲੰਗਰ ਲੈ ਕੇ ਜਾਂਦੀ ਹੁੰਦੀ ਸੀ, ਅਤੇ 3 ਵਜੇ ਸਾਡਾ ਲੰਗਰ ਖਾ ਪੀ ਕੇ ਅਸੀਂ ਵਿਹਲੇ ਹੋ ਗਏ। ਪਲੇਟਾਂ ਚੱਕਤੀਆਂ, ਡੌਂਗੇ ਪਏ ਸੀ ਸਾਗ ਦੇ ਔਰ ਰੋਟੀਆਂ ਦੇ ਡੱਬੇ। ਗੁਰੂ ਜੀ 3-4 ਬੰਦੇ ਆ ਗਏ, ਗੁਰੂ ਜੀ ਕਹਿੰਦੇ ਆਂਟੀ ਪਲੇਟਾਂ ਲਿਆ। ਮੈਂ ਹੱਥ ਦਾ ਇਸ਼ਾਰਾ ਕੀਤਾ, ਮੈਂ ਕਿਹਾ ਹੈ ਨਹੀਂ ਇਸ 'ਚ ਪਲੇਟਾਂ, ਕੁਛ ਹੈ ਤਾਂ ਹੈ ਨਹੀਂ, ਖਾਲੀ ਹੈ। ਫਿਰ ਗੁਰੂ ਜੀ ਨੇ ਬੋਲਿਆ, ਮੈਂ ਕਿਹਾ ਗੁਰੂ ਜੀ ਕੁਛ ਨਹੀਂ ਹੈ, ਹੱਥ ਇਸ਼ਾਰੇ ਨਾਲ ਹੀ। ਗੁਰੂ ਜੀ ਕਹਿੰਦੇ ਲਿਆਉਂਦੀਆਂ ਕਿ ਨਹੀਂ ਲਿਆਉਂਦੀ ਪਲੇਟਾਂ? ਮੈਂ ਕਿਹਾ ਜੀ ਮੈਂ ਲਿਆਉਂਦੀ, ਕਿਉਂਕਿ ਮੰਨਣਾ ਸੀ ਮੈਨੇ ਦੁਬਾਰਾ ਲੈ ਕੇ ਗਈ। ਮੈਨੂੰ ਕਹਿੰਦੇ ਚੱਲ ਢੱਕਣ ਚੱਕ, ਮੈਂ ਕੰਬਦੇ ਕੰਬਦੇ ਹੱਥਾਂ ਨਾਲ ਢੱਕਣ ਚੱਕਿਆ। ਜਿੰਨਾ ਸਾਗ ਅਸੀਂ ਖਾਇਆ ਸੀ ਉਹਨਾਂ ਹੀ ਪੂਰਾ ਡੱਬਾ ਭਰਿਆ ਹੋਇਆ। ਹਿੰਮਤ ਮਾਰ ਕੇ ਰੋਟੀਆਂ ਚੱਕੀਆਂ, ਰੋਟੀਆਂ ਦਾ ਡੱਬਾ ਭਰਿਆ। ਉਹ ਜਿਹੜੇ 4-5 ਬੰਦੇ ਆਏ ਸੀ ਉਹਨਾਂ ਨੇ ਵੀ ਖਾਣਾ ਖਾਇਆ। ਦੇਖੋ ਜਦ ਗੁਰੂ ਇੰਨੇ ਜਿਹੜੇ ਕ੍ਰਿਸ਼ਮੇ ਕਰ ਸਕਦਾ ਤਾਂ ਇਹ ਕੀ ਨਹੀਂ ਕਰ ਸਕਦਾ ਤੁਹਾਡੇ ਲਈ? ਗੁਰੂ ਅਗਰ 20 ਬੰਦਿਆਂ ਦੀ ਰੋਟੀ ਹੈ 100 ਬੰਦਿਆਂ ਨੂੰ ਖਿਲਾ ਸਕਦਾ, ਅਤੇ ਇਸ 'ਚ ਉਹਨਾਂ ਲਈ ਕੋਈ ਬੜੀ ਗੱਲ ਨਹੀਂ ਹੈ। ਤੁਹਾਨੂੰ ਉਹਨਾਂ ਨੂੰ ਦੇਖਿਆ ਹੀ ਨਹੀਂ ਕਦੇ ਇੰਨਾ ਉਸ ਨਾਲ। ਜਿਹੜਾ ਗੁਰੂ 20,000 ਬੰਦੇ ਨੂੰ ਇਕੱਲਾ ਇੱਕ ਹੱਥ ਨਾਲ ਪ੍ਰਸ਼ਾਦ ਦੇ ਸਕਦਾ, ਤੁਸੀਂ 10 ਬੰਦਿਆਂ ਨੂੰ ਦੇ ਕੇ ਕਹਿੰਦੇ ਹੋ ਸਾਡੀ ਬਾਂਹ ਥੱਕ ਗਈ। ਗੁਰੂ ਜੀ ਨੇ 20,000 ਬੰਦੇ ਨੂੰ ਦਿੱਤਾ। ਪਾਣੀਪਤ ਸਕੂਲ 'ਚ ਗਏ ਅਸੀਂ, ਉੱਥੇ ਘੱਟੋ ਘੱਟ 14-15,000 ਬੰਦਾ ਸੀ, ਬੱਚਾ ਸੀਗਾ, ਸਭ ਨੂੰ ਆਪਣੇ ਹੱਥ ਨਾਲ ਪ੍ਰਸ਼ਾਦ ਦਿੱਤਾ। ਕਹਿੰਦੇ ਇਹਨਾਂ ਦਾ ਵੀ ਕਲਿਆਣ ਹੋਣਾ ਚਾਹੀਦਾ। ਮਤਲਬ ਗੁਰੂ ਤਾਂ ਹਰ ਪਲ ਤੁਹਾਡਾ ਕਲਿਆਣ ਚਾਹੁੰਦਾ, ਪਰ ਤੁਸੀਂ ਵੀ ਤਾਂ ਗੁਰੂ ਦਾ ਕਲਿਆਣ ਚਾਹੋ ਨਾ। ਇਹ ਨਾ ਕਰੋ ਵੀ ਅਸੀਂ ਆਏ ਹਾਂ, ਸ਼ੋਅ ਆਫ ਕਰੋ ਜੀ, ਇਹ ਕਰੋ ਜੀ। ਮਤਲਬ
मैं समझ नहीं पा रही, अज तो मैं अपने संभाल भी नहीं पा रही भी गुरु जी लई तुसी कर की रहे। थोनू बार बार दिल्ली वाले हो, थोनू ऐसा ना हो भी किसी दे घर फिर इस तरह जिवें लुधियाने आई है किसी दे ऐसे घर पुलिस आ जाए, कोई शिकायत हो जाए कि वह लेने के देने पै जाए, कोई केस बन जाए, फिर तुसी की करोगे? छिट्टा तुसी उन्हू मारोगे, थोड़े ते गिरूगा दाग, थोड़े ते लगू, उन्हू कुछ नहीं फर्क पैना, वह तो सुथरा है अपना निकल जूगा, सुथरा साफ सुथरा गुरु का। मतलब तुसी थोड़ू बार बार यही कहने, एक फ्रॉड गल्लां करनियां बंद कर दो, कुछ नहीं पैना गल्लां च, सीधे जाओ, सीधे आओ, अपने गुरु नाल मतलब रखो, बस गल खत्म है। ठीक है, मिलो संगत नूं, मैं नहीं कहनी, मैं भी मिलदी हाँ सारी संगत नूं, नवीं नूं भी मिलदी हाँ, पुरानी नूं भी मिलदी हाँ, बच्चों नूं भी मिलदी हाँ, बजुर्गों नूं भी, पर अपना मतलब अच्छी गल करो, अपनी मिठास पैदा करो गुरु लई, मतलब थोड़ा जा संभलो। हुण गुरु जी मेरे कोल भानीगढ़ आए एक दिन, मैनू मैं चली जाती सी वीरवार को गुरु जी को, सोमवार को मैनू छड्डन आते सीगे भानीगढ़, मैनू कहिंदे आंटी चल जाके खाना बना, 21 बंदियां दा खाना है ते तू अद्धे घंटे च खिलाना। मैं ठीक है जी, मैं असी लुधियाने आ गए 3 बजे, मैं कहा जी जावां, मैं पहला कहिंदे जा, उठी फिर बिठा दिया कर, फिर उठा, फिर 6 बज गए, मैं कहा मैं कद खाना बनाया, कद मैं खिलाया, कद गुरु जी ने तो अद्धा घंटे का टाइम दिता और बंदे एक ही हैं। चलो जी आ गए 6 बजे, कहते चल चलीए, मैं कहा चलो जी आ गए। मैं बिना अपने नौकर नूं कहा, प्रेम नूं, मैं कहा प्रेम बेटे फटाफट सब्जियां कट्टियां पईआं तू कढ, मैं फटाफट छौंक दिंदी, एक पासे फुलके लाने, 2-3 सब्जियां गैस दोनों तीनों जला दिंदे आ ते बना। मैनूं कहिंदा थोड़ा दिमाग खराब है, मैं कहा मैं दिमाग दा तेरा बाद च देखूंगी, तू पहला कर। जब मैं रसोई च गई, मैंने गुरु जी ने बुला लिया उरिया, मैं कहा हाँ जी, कहने दुध कच्चा पिया उबाली दे, ठंडा कर, बर्फ पा, मैनू पिला दे। मैं कहा अच्छा जी, मैं उन्होंने दुध पिलाता। मैं जब रसोई च देखा उत्थे तो सारिया चीज़ा बनी, मैंने कहना बीर जी तुम आप तो 8 बजे मैं फोन कर रहे हो बई इस तरह आह तुम दसिया भी आह चीज़ा बना, हूँ मैनू तो कुछ नहीं पता। गुरु जी मुस्करा रहे हैं, मैं कहा गुरु जी की चक्कर पै गया? गुरु जी कहते कुछ नहीं कुछ नहीं, बस वो एक अद्धे घंटे च उन्होंने खाना खाया, खा के वो चले गए। देखो गुरु अपना फोन साड़ी आवाज़ च खुद करता है फोन, गुरु जी को फोन की लोड़ नहीं, गुरु जी तो कलाई तो ही फोन करते सी। मैं एक बार नहीं, 20 बार रात में 1-2 बजे तक फोन आते रहते, बल्कि मेरे बच्चे छेड़ देंगे सी, लै गुरु जी का फोन आ गया मम्मी, हूँ तो होगी बुक 4 घंटे लिए। मतलब इस तरह दी गल्लां बच्चे बोलते, फिर मैं कहा हसते रहेंगे, मैं कहा कोई गल नहीं बैठे, गुरु जी ना जो कहते हैं ना वो कर लो। तुसी होर सत्संग हुण याद आ तो रही है, थोड़े थोड़े जे दिमाग च घूम रहे हैं। नैनीताल चले गए असी जी, इत्थे अंपायर स्टेट बैठे सी, ते रात नूं 9 बजे मैं भी, मैनू भी बुला लिया गुरु जी ने भी आ जा आंटी दिल्ली, मैं और मेरा छोटा बेटा चले गए। मैं अपने कपड़े अशोक बिहार रख गई, नहा धो के गुरु जी दी चली गई। गुरु जी दी गए तो उत्थे बैठे, 10 बज गए, लंगर लुंगर हो गया सब खत्म, तो गुरु जी कहते की प्रोग्राम है? मैं कहा जी थोड़ा प्रोग्राम उही मेरा प्रोग्राम, मैनू नहीं पता सी नैनीताल जाना है। कहने कपड़े कितने? मैं कहा जी वो तो अशोक बिहार पे हैं। छोटा बेटा कहता मैं लिया वा, गुरु जी कहते नहीं नहीं मेरे पालूगी, चलो नहीं जान देता। कहते सवेरे जाएं तू, हूँ नहीं जाना मनु, सवेरे पहले टाइम नहीं निकल जी, चाहे जल्दी निकल जी, हूँ सो जा घर जाके मामा जी को। कहते ठीक है जी। रात में 2 बजे मैंने कहते जा मेरी गड्डी बैठ जा जाके। मैं गुरु जी की गड्डी आके बैठ गई, तो गड्डी बैठी, छोटू बाहर लै गया गेट तो, इन्हें बस लग गई, तो 5-6 कार बैठे सब हो गए। तो जिन्होंने कारा च सी उन्होंने तो पता सी आंटी जा रहे है, जेडे बस च सी उन्हां दी शर्त लगी सी 2-2 हज़ार की, भी जे आंटी गए तो 2 हज़ार असी देवांगे, जे ना लैके गए तो 2 हज़ार तुसी दोगे। मैं थोड़ी अजे असी मेरठ वाली दिल्ली तो मेरठ नूं जिहड़ी सड़क मुड़दी है उत्थे जी, कहिंदे गुरु जी कहिंदे चल आंटी बस च जाके दिल लवा उन्हां दा। गुरु जी नूं पता सी भी किस तरह होए आ। जब मैंने रुकी मैं देखिया गुरु जी, वो संगत हैरान भी है, तो आंटी का नाल है। फिर किसी ने कहा कहना गुरु जी आंटी बिना नहीं चलते। हंसते खेलते गए, सवेरे 6 बज गए, गुरु जी कहते मैंने आंटी बहुत भुख लगी है। 6 बजे असी देहरादून को पहुँच गए। मैं कहा जी ठीक है। मैं एक ढाबे वाला से उन्होंने पूछा, मैं क्या बहू जी बई ढाबा तुम कि बजे खोलोगे? कहते जी खोलन लगे हैं, साफ सफाई हो रही है। मैं कहा सानू परौंठी दे दोगे तंदूरी? कहते ना जी ब्रैड जैम दे देंगे, बटर जैम दे देंगे, चाह दे देंगे।
ਤੇ ਮੈਂ ਕਿਹਾ ਠੀਕ ਹੈ ਜੀ, ਹੁਣ ਗੁਰੂ ਜੀ ਦਾ ਫਿਕਰ ਪੈ ਗਿਆ, ਗੁਰੂ ਜੀ ਤਾਂ ਬ੍ਰੈਡ ਬਿਲਕੁਲ ਨਹੀਂ ਖਾਂਦੇ ਸੀ। ਮੈਂ ਕਿਹਾ ਚਾਹ ਤਾਂ ਬਣ ਜੂਗੀ, ਬ੍ਰੈਡ ਰੋਟੀ ਦਾ ਕਿਵੇਂ ਕਰਾਂ ਮੈਂ। ਫਿਰ ਚੁੱਕੇ ਦੇ ਕੇ ਨਾ ਅੰਦਰ ਗਈ, ਮੈਂ ਬਾਊ ਜੀ ਨੂੰ ਪੁੱਛਿਆ, ਉਹਨਾਂ ਦੀ ਨਾ ਢਾਬੇ ਵਾਲਿਆਂ ਦੀਆਂ ਰਸੋਈਆਂ ਆਪਣੀਆਂ ਅਲੱਗ ਪਰਸਨਲ ਹੁੰਦੇ, ਉਹਨਾਂ ਦਾ ਖਾਣਾ ਅੰਦਰ ਪੱਕਦਾ, ਉਹ ਢਾਬੇ ਵਾਲਾ ਖਾਣਾ ਨਹੀਂ ਖਾਂਦੇ। ਮੈਂ ਉਹਨਾਂ ਨੂੰ ਬਾਊ ਜੀ ਨੂੰ ਕਿਹਾ, ਮੈਂ ਕਿਹਾ ਬਾਊ ਜੀ ਤੁਹਾਡੇ ਰਸੋਈ ਕਿੱਥੇ ਆ? ਕਹਿੰਦਾ ਜੀ ਆਹ ਹੈ। ਮੈਂ ਕਿਹਾ ਤੁਹਾਡਾ ਖਾਣਾ ਇੱਥੇ ਪੱਕਦਾ? ਕਹਿੰਦੇ ਹਾਂਜੀ। ਮੈਂ ਕਿਹਾ ਜੀ ਮੈਨੂੰ ਦੇ ਦਿਓ ਸਮਾਨ ਕਿੱਥੇ? ਕਹਿੰਦੇ ਜੀ ਆਹ ਪੀਐਸ 'ਚੋਂ ਲੈ ਲਓ। ਮੈਂ ਨੂਣ ਹਰੀ ਮਿਰਚੀ ਇਹ ਸਾਰਾ ਕੁਛ ਲੈ ਕੇ ਪਰੌਂਠੇ ਬਣਾਏ ਚਾਰ, ਅਤੇ ਨਾਲ ਚਾਹ ਬਣਾਈ ਗੁਰੂ ਜੀ ਨੂੰ ਪਿਲਾ ਦਿੱਤੀ, ਅਤੇ ਦੋ ਪਰੌਂਠੇ ਮੈਂ ਪਰਸ ਪਾ ਲਏ, ਦੋ ਗੁਰੂ ਜੀ ਨੂੰ ਦੇ ਦਿੱਤੇ ਖਾਣ ਨੂੰ। ਖਾ ਕੇ ਚਾਹ ਚੂਹ ਪੀਤੀ, ਪੀ ਕੇ ਅਸੀਂ ਚੱਲ ਪਏ, ਅਤੇ ਉੱਥੇ ਜਾ ਕੇ ਪਹੁੰਚਦੇ ਕਹਿੰਦੇ ਆਂਟੀ ਤੂੰ ਬੜੀ ਚਾਲੂ ਹੈ। ਮੈਂ ਕਿਹਾ ਕਿਉਂ? ਕਹਿੰਦੇ ਸਾਰਿਆਂ ਨੂੰ ਬ੍ਰੈਡ ਮਿਲੀ ਹੈ ਮੈਨੂੰ ਪਰੌਂਠੇ। ਮੈਂ ਗੁਰੂ ਜੀ ਉਹਨਾਂ ਦੀ ਰਸੋਈ ਅਲੱਗ ਹੁੰਦੀ ਹੈ। ਕਹਿੰਦੇ ਅੱਛਾ ਤੂੰ ਇੰਨੀ ਅੱਖ ਰੱਖਦੀ ਹੈ? ਮੈਂ ਕਿਹਾ ਹਾਂਜੀ। ਮਤਲਬ ਗੁਰੂ ਜੀ ਦੀਆਂ ਗੱਲਾਂ ਮਜ਼ਾਕ ਅਸੀਂ ਤਾਂ ਹੱਸਦੇ ਖੇਡਦੇ ਰਹਿੰਦੇ, ਪਰ ਉਸ 'ਚ ਵੀ ਕੋਈ ਤੱਤ ਹੁੰਦਾ ਸੀ, ਸਾਡੀ ਕੋਈ ਇਮਤਿਹਾਨ ਹੁੰਦਾ ਸੀ ਹਰ ਪਲ। ਫਿਰ ਅਸੀਂ ਨੈਨੀਤਾਲ ਚਲੇ ਗਏ ਜੀ, ਉੱਥੇ ਤੁਸੀਂ ਲੋਕ ਲੱਸੀ ਆਂਟੀ ਕਹਿੰਦੇ ਹੋ, ਮੈਂ ਪੁਸ਼ਪਾ ਕਹਿੰਦੀ, ਪੁਸ਼ਪਾ ਸ਼ਰਮਾ, ਅਤੇ ਮੈਂ ਪੁਸ਼ਪਾ ਦੇ ਉੱਥੇ ਗਏ ਤਾਂ ਪੁਸ਼ਪਾ ਕਹਿੰਦੀ ਆਂਟੀ ਆਪਾਂ ਨੇ ਸੁਬਹੇ ਨਾ ਬੋਟਿੰਗ ਕਰਨੇ ਜਾਣਾ। ਮੈਨੂੰ ਕਿਹਾ ਠੀਕ ਹੈ। ਅਸੀਂ ਸਵੇਰ ਦੀ ਬਣਾ ਰਹੇ ਸੀ, ਗੁਰੂ ਜੀ ਸ਼ਾਮ ਨੂੰ 5 ਵਜੇ ਕਹਿੰਦੇ ਨਹੀਂ ਨਹੀਂ ਆਪਾਂ ਤਾਂ ਅੱਜ ਹੀ ਜਾਣਾ। ਮੈਂ ਕਿਹਾ ਜੀ ਠੀਕ ਹੈ ਅੱਜ ਹੀ ਚੱਲੋ। ਅਸੀਂ ਬੋਟਿੰਗ 'ਤੇ ਮੈਂ ਔਰ ਗੁਰੂ ਜੀ ਬੋਟਿੰਗ ਕਰ ਰਹੇ ਹਾਂ, ਜਿਹੜਾ ਬੋਟਿੰਗ ਬੋਟ ਚਲਾ ਰਿਹਾ ਸੀ ਉਹ ਕਹਿੰਦਾ ਬੋਬੋ, ਉਹ ਯੂਪੀ 'ਚ ਬੋਬੋ ਕਹਿੰਦੇ ਆ ਭੈਣ ਨੂੰ, ਕਹਿੰਦੇ ਬੋਬੋ ਜੇ ਐਸੇ ਲੱਗਦਾ ਜੇ ਕਿਸੇ ਕੋਲ ਪਹੁੰਚਾ ਹੁਆ ਆਦਮੀ ਹੋ। ਮੈਂ ਕਿਹਾ ਹਾਂ। ਮੈਂ ਕਿਹਾ ਕੀ ਗੱਲ ਹੋ ਗਈ ਤੈਨ ਆਪਕੋ ਕਿਆ ਹੋ ਗਿਆ? ਕਹਿੰਦਾ ਭਾਈ ਮੇਰੇ 3 ਮਹੀਨੇ ਸੇ ਬੇਟਾ ਨਾ ਉਧਰ ਜੇਲ੍ਹ ਮੇ ਹੈ, ਬਿਨਾਂ ਮਤਲਬ ਸੇ ਹੀ ਲੋਕ ਉਹ ਪੁਲਿਸ ਵਾਲੇ ਲੈ ਗਏ, ਅਭੀ ਤੱਕ ਉਸਕੀ ਜ਼ਮਾਨਤ ਨਹੀਂ ਹੋ ਰਹੀ। ਗੁਰੂ ਜੀ ਮੈਨੂੰ ਹੋਲੀ ਕੇ ਦੇ ਕੇ ਕਹਿੰਦੇ ਇਹਨੂੰ ਆਹ ਕਹਿ ਦੇ ਸਵੇਰੇ 6 ਵਜੇ ਆ ਜੂਗਾ। ਮੈਨੂੰ ਕਿਹਾ ਐਸੇ ਕਰੋ ਭਾਈ, ਆਪ ਇਹ ਸਮਾਨ ਲੈ ਕੇ ਨਾ ਮੰਦਰ ਮੇ ਚੜ੍ਹਾਇਆ ਹਨੂੰਮਾਨ ਜੀ ਕੇ, ਔਰ ਸੁਬਹੇ 6 ਵਜੇ ਆਪਕਾ ਦਰਵਾਜ਼ਾ ਖੜਕਾ ਦੇਗਾ। ਕਹਿੰਦੇ ਠੀਕ ਹੈ ਜੀ। ਉਹੀ ਗੱਲ ਹੋਈ ਜੀ, ਸਵੇਰੇ 6 ਵਜੇ ਉਹਦਾ ਮੁੰਡਾ ਉੱਥੇ ਪਹੁੰਚ ਗਿਆ ਜੀ, ਘਰ ਦਰਵਾਜ਼ਾ ਖੜਕਾਇਆ, ਉਹ ਖੁਸ਼ ਵੀ ਉਹ ਬਾਬੇ ਨੇ ਕਿਹਾ ਸੀ, ਕਾਕੇ ਨੇ। ਅਤੇ ਅਗਲੇ ਦਿਨ ਸ਼ਾਮ ਨੂੰ ਅਸੀਂ ਮਾਲ ਰੋਡ 'ਤੇ ਬੈਠੇ ਅਤੇ ਗੁਰੂ ਜੀ ਕਹਿੰਦੇ ਆਂਟੀ ਉਹ ਬੰਦਾ ਫਿਰ ਰਿਹਾ ਛੱਲੀਆਂ ਲਈ ਔਰ ਬਾਲਟੀ ਲਈ। ਮੈਂ ਕਿਹਾ ਜੀ ਫਿਰ? ਕਹਿੰਦੇ ਤੂੰ ਨਾ ਮਿਲੀ ਫਿਰ ਤੈਨੂੰ ਤਾਂ ਮੈਨੂੰ ਕੋਲ ਲਿਆਉਣਾ ਪਊ। ਮੈਂ ਕਿਹਾ ਅੱਛਾ ਜੀ। ਮੈਂ ਕਿਸੇ ਨੂੰ ਕਿਹਾ, ਉਹਨੇ ਫਿਰ ਦੱਸਿਆ, ਕਹਿੰਦਾ ਜੀ ਉਹ ਕਹਿੰਦਾ ਵੀ ਮੈਂ ਇੰਨਾ ਖੁਸ਼ ਹਾਂ ਸਵੇਰੇ 6 ਵਜੇ ਮੇਰਾ ਬੇਟਾ ਆ ਗਿਆ ਘਰ, ਉਹ 200 ਦੀਆਂ ਛੱਲੀਆਂ ਲਿਆਇਆ ਵੀ ਚੱਲ ਮੈਂ ਇਹਨਾਂ ਦੀ ਸੇਵਾ ਕਰ ਦੂੰਗਾ। ਗੁਰੂ ਜੀ ਕਹਿੰਦੇ ਨਾ ਇਹ ਗਰੀਬ ਆਦਮੀ ਹੈ, ਇਹਨੂੰ ਛੱਲੀਆਂ ਨਹੀਂ ਖਾਣੀਆਂ ਆਪਾਂ ਨੇ, ਬਲਕਿ ਇਹਨੂੰ ਕੁਛ ਦੇ ਬੇਸ਼ੱਕ ਦਿਓ। ਮੈਂ ਕਿਹਾ ਜੀ ਠੀਕ ਹੈ, ਅਸੀਂ ਜੋ ਗੁਰੂ ਜੀ ਨੇ ਕਿਹਾ ਉਹ ਕਰਤਾ, ਕਰਕੇ ਆਪਾਂ ਚੁੱਪ ਹੋ ਗਏ। ਫਿਰ ਮੈਨੂੰ ਕਹਿੰਦੇ ਚੱਲ ਸ਼ੋਪਿੰਗ ਕਰਾਂ। ਮੈਂ ਚਲੋ ਜੀ ਸ਼ੋਪਿੰਗ ਕਰ ਲਓ, ਕਿਤੋਂ ਕੁਛ ਲੈ ਲਿਆ, ਕੁਛ ਗੱਠਾਂ ਬਣਾਈ ਗਏ, ਬਣਾ ਬਣਾ ਕੇ ਬੋਰੀਆਂ ਜੀਆਂ ਜਿਵੇਂ ਪਿੰਡਾਂ ਦੀਆਂ ਗੱਠਾਂ ਹੁੰਦੀਆਂ, ਇਕੱਠਾ ਕਰਕੇ ਆਪਣਾ ਚਲੇ ਗਏ। ਮੈਨੂੰ ਕਹਿੰਦੇ ਆਂਟੀ ਜੈੱਡ ਬਲੈਕ ਪੈਂਟ ਲਿਆ ਕੇ ਦੇ। ਮੈਂ ਕਿਹਾ ਅੱਛਾ ਜੀ। ਅਤੇ ਕਹਿੰਦੇ ਜੇ ਲਿਆ ਦੇਂਗੀ ਤਾਂ ਮੈਂ ਤੈਨੂੰ ਮੰਨ ਜੂ। ਮੈਂ ਕਿਹਾ ਠੀਕ ਹੈ। ਮੰਨੋਗੇ ਨਹੀਂ, ਮੈਂ ਨੈਨੀਤਾਲ ਦੀ ਕੋਈ ਦੁਕਾਨ ਨਹੀਂ ਛੱਡੀ, ਇੱਕ ਇੱਕ ਦੁਕਾਨ 'ਤੇ ਮੈਂ ਪਹੁੰਚ ਕੇ ਪੈਂਟ ਦੇਖੀ, ਨਹੀਂ ਮਿਲੀ। ਇੱਕ ਦੁਕਾਨ ਛੋਟੀ ਜਿਹੀ ਸੀ, ਉਹਦੇ ਗਈ, ਮੈਂ ਕਿਹਾ ਵੀ ਐਂ ਕਰ ਮੈਨੂੰ ਪੈਂਟਾਂ ਸਾਰੀਆਂ ਕੱਢ ਦੇ, ਮੈਂ ਆਪਣੇ ਹਿਸਾਬ ਨਾਲ ਪੈਂਟ ਕੱਢ ਲੂੰਗੀ। ਉਹ ਕਹਿੰਦੇ ਠੀਕ ਹੈ ਜੀ। ਉਹ ਕਹਿੰਦਾ ਵੀ ਜੀ ਮੈਂ ਦਿਖਾ ਸਕਦਾ ਪਰ ਤੁਸੀਂ ਨਹੀਂ ਅੰਦਰ ਕਾਊਂਟਰ 'ਚ ਆ ਸਕਦੇ। ਮੈਂ ਕਿਹਾ ਚੱਲ ਤੂੰ ਦੇਖਦੀ ਹਾਂ ਮੈਂ। ਉਹਦਾ ਮਾਲਕ ਬਾਹਰ ਨੂੰ ਖੜ੍ਹਾ ਹੋ ਗਿਆ ਜਾ ਕੇ। ਮੈਂ ਕਾਊਂਟਰ 'ਚ ਗਈ, 4-5 ਕਾਲੇ ਰੰਗ ਕੱਢੇ, ਦੇਖੇ, ਸਾਈਜ਼ ਦੇਖਿਆ ਗੁਰੂ ਜੀ ਦਾ, ਦੇਖ ਕੇ ਮੈਂ ਕੱਢ ਕੇ ਲਿਆ ਕੇ ਗੁਰੂ ਜੀ ਦੇ ਚਰਨਾਂ 'ਚ ਰੱਖਤੀ। ਮੈਂ ਘਰ ਲਫੜੋ, ਮੈਂ ਕਿਹਾ ਕਦੇ ਕੁਛ ਬਖਸ਼ ਵੀ ਦਿਆ ਕਰੋ, ਮੈਨੂੰ ਆਹ ਚਾਹੀਦਾ ਆਹ ਚਾਹੀਦਾ। ਹੱਸਣ ਲੱਗ ਗਏ। ਫਿਰ ਨਰਿੰਦਰ ਧੰਡ ਹੈ, ਉਹਨੇ ਟੋਪੀ ਲਿੱਤੀ ਹੋਈ ਸੀਗੀ 20-25 ਰੁਪਏ ਦੀ ਕੇਨ ਦੀ। ਸਾਰੀ ਸੰਗਤ ਕਹਿੰਦੀ ਵੀ ਟੋਪੀ ਗੁਰੂ ਜੀ ਨੂੰ ਪਵਾਉਣੀ ਹੈ, ਅਤੇ ਸੰਗਤ ਕਹਿੰਦੀ ਵੀ ਸਾਡੇ 'ਚ ਤਾਂ ਹਿੰਮਤ ਨਹੀਂ ਹੈ ਕਿਸੇ ਦੇ 'ਚ ਵੀ ਪਾਉਣ ਦੀ। ਉਹ ਕਹਿੰਦੇ ਮਟਕਨ ਆਂਟੀ ਨੂੰ ਕਹਾਂਗੇ। ਚਲੋ ਮੈਂ ਆਈ, ਮੈਨੂੰ ਕਹਿੰਦਾ 500 ਦੇਵਾਂਗੇ ਤੁਹਾਨੂੰ, ਤੁਸੀਂ ਟੋਪੀ ਪਾ ਦਿਉ ਗੁਰੂ ਜੀ ਦੀ। ਲੈ ਮੈਂ ਕਿਹਾ ਵੀ ਬੜੀ ਗੱਲ ਹੈ, ਲੈ ਮੈਂ ਹੁਣ ਪਾ ਦਿੰਦੀ ਹਾਂ। ਮੈਂ ਗਈ ਗੁਰੂ ਜੀ ਦਾ ਮੂੰਹ 'ਚ ਇਸ ਤਰ੍ਹਾਂ ਪਿਆਰ ਕੀਤਾ ਜਿਵੇਂ ਬੱਚਿਆਂ ਨੂੰ ਕਰੀਦਾ। ਮੈਂ ਕਿਹਾ ਗੁਰੂ ਜੀ ਬੜੇ ਸਮਾਰਟ ਲੱਗ ਰਹੇ, ਤਾਂ ਘੈਂਟ ਲੱਗ ਰਹੇ ਹੋ। ਸਮਾਰਟ ਨੂੰ ਅਸੀਂ ਬਹੁਤ ਜ਼ਿਆਦਾ ਘੈਂਟ ਕਹਿੰਦੇ ਹਾਂ ਪੰਜਾਬੀ 'ਚ। ਮੈਂ ਕਿਹਾ ਬੜੇ ਘੈਂਟ ਲੱਗ ਰਹੇ ਹੋ ਤੁਸੀਂ ਤਾਂ ਅੱਜ। ਚਲੋ ਹੱਸਦੇ ਰਹੇ। ਫਿਰ ਮੈਂ ਟੋਪੀ ਪਹਿਲਾਂ ਟੇਢੀ ਕੀਤੀ, ਨਹੀਂ ਸੋਹਣੀ ਲੱਗੀ, ਫਿਰ ਸਿੱਧੀ ਕੀਤੀ। ਉਹ ਕਲਿੱਕ ਕਰਦੇ ਰਹੇ ਫੋਟੋ, ਕਹਿੰਦੇ ਲੈ ਮੈਂ ਤਾਂ ਲੋਕਾਂ 'ਤੇ ਟੋਪੀ ਪਾਉਣਾ, ਤੂੰ ਤਾਂ ਮੇਰੀ ਧੀ ਪਾਤੀ। ਮਤਲਬ ਬਈ ਗੁਰੂ ਜੀ ਨਾਲ ਮਜ਼ਾਕ ਵੀ ਇੰਨਾ ਕਰ ਲੈਂਦੇ ਸੀ, ਹੱਸ ਵੀ ਲੈਂਦੇ ਸੀ, ਔਰ ਗੁਰੂ ਦਾ ਕਹਿਣਾ ਵੀ ਮੰਨਣਾ, ਜੋ ਕਹਿਣਾ ਗੁਰੂ ਨੇ ਸਿਰ ਮੱਥੇ 'ਤੇ।
ਇਹ ਗੱਲ ਨਹੀਂ ਹੈ ਵੀ ਗੁਰੂ ਜੀ ਦਾ ਕਹਿਣਾ ਨਹੀਂ ਮੰਨਿਆ ਸੀ, ਅਸੀਂ ਕਹਿਣਾ ਵੀ ਪੂਰਾ ਮੰਨਿਆ, ਜੋ ਕਿਹਾ ਉਹਨਾਂ ਨੇ ਉਸੇ ਰੱਖਾਂ 'ਤੇ। ਉਹਨਾਂ ਨੇ ਮੈਨੂੰ ਕਿਹਾ ਲੰਗਰ ਤੂੰ ਬਾਈ ਬੱਸ ਲੈ ਕੇ ਆਉਣਾ, ਮੈਂ 3 ਸੀਟਾਂ ਲੈਂਦੀ, ਤਿੰਨੋਂ ਦੇ ਟਿਕਟ, ਲੰਗਰ ਬੱਸ 'ਚ ਰੱਖ ਕੇ, ਫਿਰ ਮੈਂ 3-ਵੀਲਰ 'ਚ ਰੱਖ ਕੇ ਫਿਰ ਮੈਂ ਗੁਰੂ ਜੀ ਦੇ ਲੈ ਕੇ ਜਾਂਦੀ। ਇੱਕ ਵਾਰੀ ਮੈਂ ਲੈ ਕੇ ਜਾ ਰਹੀ ਸੀਗੀ ਲੰਗਰ, ਅੰਪਾਇਰ ਉੱਥੇ ਚਲੀ ਗਈ ਪੱਛਮ ਬਿਹਾਰ ਲੱਸੀ ਆਂਟੀ ਦੇ ਘਰ। ਮੈਂ ਕਿਹਾ ਪੁਸ਼ਪਾ ਆਪਾਂ ਸਾਗ ਗਰਮ ਕਰਕੇ ਲੈ ਚੱਲੀਏ, ਸਬਜ਼ੀ ਸਾਗ ਵਗੈਰਾ ਰੋਟੀਆਂ ਹੀ ਰਹਿਣ ਦਿੰਦੇ। ਕਹਿੰਦੇ ਠੀਕ ਹੈ ਜੀ। ਜਿਸ ਤਰ੍ਹਾਂ ਹੀ ਅਸੀਂ ਉਹਨੇ ਕਿਹਾ ਰੱਖਦੇ ਹਾਂ ਪਤੀਲੇ ਕੱਢੇ, ਇਹਨੇ ਨੂੰ ਗੁਰੂ ਜੀ ਦਾ ਫੋਨ ਆ ਗਿਆ, ਕਹਿੰਦੇ ਮਟਕਣ ਆਂਟੀ ਆ ਗਈ, ਐਂ ਕਰ ਫਟਾਫਟ ਆ ਜਾਓ ਗੱਡੀ 'ਚ ਰੱਖ ਕੇ ਸਮਾਨ। ਅਸੀਂ ਚੁੱਪ ਵੀ ਹੁਣ ਕੀ ਕਰੀਏ। ਅਸੀਂ ਅੱਧਾ ਅੱਧਾ ਕੱਪ ਚਾਹ ਦਾ ਦੋਨਾਂ ਨੇ ਪੀਤਾ ਬੈਠ ਕੇ, ਮੈਨੂੰ ਭੁੱਖ ਲੱਗੀ ਹੋਈ ਸੀ ਥੋੜ੍ਹਾ ਜਿਹਾ, ਉਹਨੇ ਕੁਛ ਖਿਲਾਇਆ, ਖਿਲਾ ਕੇ ਅਸੀਂ ਗੁਰੂ ਜੀ ਕੋਲ ਪਹੁੰਚ ਗਏ। ਤੁਸੀਂ ਮੰਨੋਗੇ ਨਹੀਂ, ਰਾਤ ਨੂੰ ਜਦ 8:30 ਉਹ ਸਾਗ ਖੋਲਿਆ, ਸਾਗ ਇਸ ਤਰ੍ਹਾਂ ਸੀ ਜਿਵੇਂ ਤਾਜ਼ਾ ਉਬਲਦਾ ਪਾਇਆ, ਸਬਜ਼ੀ ਵੀ ਐਂ ਸੀ ਜਿਵੇਂ ਉਬਲਦੀ ਹੁਣੀ ਪਾ ਕੇ ਲਿਆਏ, ਘੰਟਾ ਹੀ ਹੋਇਆ ਜੀ। ਉਹ ਤਲੇ ਦੋਨਾਂ ਦੇ ਮੇਰੇ ਕੇਨੀਆਂ ਦੇ ਹਜੇ ਵੀ ਜਲੇ ਪਏ ਹੈ, ਜਿਵੇਂ ਚੁੱਲ੍ਹੇ 'ਤੇ ਰੱਖ ਕੇ ਜਲਦੇ ਹੁੰਦੇ। ਮਤਲਬ ਗੁਰੂ ਜੀ ਦੀ ਮਹਿਮਾ ਨੂੰ ਤੁਸੀਂ ਨਾ ਨਕਾਦਰੋ, ਨਾ ਕਰੋ, ਉਹਨਾਂ ਦੀ ਮਹਿਮਾ ਨੂੰ ਪਛਾਣਨ ਦੀ ਕੋਸ਼ਿਸ਼ ਕਰੋ। ਜਿੰਨਾ ਪਛਾਣ ਸਕੋਗੇ ਨਾ, ਉਹਨੇ ਤੁਸੀਂ ਜਿੰਨੇ ਗੋਤੇ ਲਾਓਗੇ ਉਹਨੇ ਪਛਾਣੋਗੇ। ਗੁਰੂ ਦਾ ਰੋਜ਼ ਦਾ ਰੂਪ ਨਿਆ ਹੀ ਨਿਆ ਰੂਪ ਹੁੰਦਾ, ਕਦੇ ਉਹ ਬਾਲ ਬੱਚੇ 'ਚ ਆ ਜਾਂਦੇ ਹੈ, ਕਦੇ ਬਜ਼ੁਰਗ 'ਚ ਆ ਜਾਂਦੇ ਹੈ, ਕਦੇ ਮਾਂ ਦੇ ਰੂਪ 'ਚ ਆ ਜਾਂਦੇ ਹੈ। ਕੋਈ ਰੂਪ ਉਹਨਾਂ ਦਾ ਇਹ ਨਹੀਂ ਹੈ ਵੀ ਜੋ ਰੂਪ ਹੈ ਉਹੀ ਰੂਪ ਹੋਵੇ, ਨਹੀਂ। ਗੁਰੂ ਇਹ ਤਾਂ ਗੁਰੂ ਜੀ ਜਦ 9 ਦੇ ਸੀ, ਗੁਰੂ ਜੀ ਦੀ ਮਾਤਾ ਜੀ ਕਹਿੰਦੇ ਅਸੀਂ ਸ਼ਾਮ ਨੂੰ ਸਰਦੀਆਂ 'ਚ 6-5 ਹਨੇਰਾ ਹੋ ਜਾਂਦਾ, ਅਤੇ ਮਾਂ ਬਾਪ ਕਹਿੰਦੇ ਲੈ ਨਿੰਮਾ ਕਿੱਥੇ ਚਲਾ ਗਿਆ, ਨਿੰਮਾ ਕਿੱਥੇ, ਬਾਪੂ ਜੀ ਗੁੱਸੈਲੇ ਜ਼ਿਆਦਾ ਹੈ। ਉਹ ਗਾਲਾਂ ਕੱਢਣ ਲੱਗ ਗਏ, ਕਹਿੰਦੇ ਰਾਹ ਨਹੀਂ ਦਿੰਦਾ ਇਹ, ਪੜ੍ਹਦਾ ਨਹੀਂ ਇਹ, ਉਹ ਜੋ ਬੋਲਣ 'ਚ ਮੂੰਹ 'ਚ ਆਇਆ ਬੋਲੀ ਗਏ ਗੁਰੂ ਜੀ। ਚਲੋ ਲਾਂਟਨ ਲਿੱਤੀ ਉਹਨਾਂ ਨੇ ਵਿਚਾਰੇ, ਸੋਟੀ ਲਿੱਤੀ, ਬਾਪੂ ਜੀ ਔਰ ਬੇਬੇ ਜੀ ਦੋਨੋਂ ਸਾਈਕਲ ਚੱਕ ਕੇ ਘੁੰਮਦੇ ਫਿਰ ਰਹੇ ਹੈ। ਗੁਰੂ ਜੀ ਮਹਾਰਾਜ ਜੀ ਸ਼ਮਸ਼ਾਨ ਘਾਟ 'ਚ ਬੈਠੇ ਹੈ, 2 ਸਾਧੂ ਬੈਠੇ ਹੈ, ਉਹਨਾਂ ਨਾਲ ਗੱਲਾਂ ਮਾਰ ਰਹੇ ਹੈ। ਕੀ ਗੱਲਾਂ ਮਾਰ ਰਹੇ? ਕੁਛ ਨਹੀਂ, ਬਾਪੂ ਜੀ ਨੇ ਬੋਲੇ ਉਹਨਾਂ ਨੂੰ ਵੀ ਚੱਲ ਕਰ, ਕਹਿੰਦਾ ਮੈਂ ਤਾਂ ਜਾਊਂਗਾ ਜੇ ਇਹਨਾਂ ਦੋਨਾਂ ਨੂੰ ਰੋਟੀ ਖਿਲਾਏਗੀ, ਮਾਂ ਨੂੰ ਕਹਿੰਦੇ। ਮਾਂ ਕਹਿੰਦੀ ਮੇਰੇ ਤਾਂ ਆਪਣੇ ਹੀ ਲਾਲੇ ਹੈ, ਮੈਂ ਇਹਨੂੰ ਕੀ ਖਿਲਾਉਂਗੀ। ਚਲੋ ਬੱਚੇ ਨੂੰ ਵੀ ਰੁੱਸੇ ਨੂੰ ਮਨਾਉਣਾ ਸੀ, ਬੱਚੇ ਨੂੰ ਲੈ ਆਏ ਘਰ, ਬਿਠਾਇਆ, ਸਾਧੂਆਂ ਨੂੰ ਰੋਟੀ ਖਿਲਾਈ, ਖਿਲਾ ਕੇ ਮਾਂ ਦੀ ਆਤਮਾ ਕਲਪੀ, ਕਹਿੰਦੀ ਹਾਏ ਰੋਟੀ ਤਾਂ ਬਚੀ ਨਹੀਂ ਹੋਊਗੀ, ਮੁੰਡੇ ਨੂੰ ਕੀ ਮਿਲਿਆ ਹੋਊਗਾ, ਮੈਂ ਰੋਟੀ ਤਾਂ ਇਹਨਾਂ ਨੂੰ ਖਿਲਾਤੀ ਦੋਨੋਂ। ਤੁਸੀਂ ਮੰਨੋ ਜਦੋਂ ਉਹਨੇ ਨਾ ਰੋਟੀ ਦਾ ਡੱਬਾ ਖੋਲਿਆ, ਜਿੰਨੀਆਂ ਬਣਾਈਆਂ ਸੀ ਉਨੀਆਂ ਹੀ ਪਈਆਂ ਰੋਟੀਆਂ, ਉਨਾ ਹੀ ਸਭ ਕੁਛ। ਮਾਂ ਕਹਿੰਦੀ ਮੈਂ ਇਹਨੂੰ ਪਛਾਣ ਨਹੀਂ ਪਾਈ ਅੱਜ ਤੱਕ। ਫਿਰ ਇੱਕ ਵਾਰੀ ਕੋਈ ਬੈਂਗਣ ਦੇ ਗਿਆ ਥੈਲਾ ਭਰ ਕੇ, ਉਹ ਖੁੰਟੀ 'ਤੇ ਟੰਗਤਾ, ਮਤਲਬ ਬਾਹਰ ਕਿੱਲੀ ਲੱਗੀ ਹੁੰਦੀ ਸੀ ਅੱਗੇ ਪਿੰਡਾਂ ਦੇ ਬਾਹਰ, ਜੇ ਕੋਈ ਚੀਜ਼ ਦੇਣ ਆਉਂਦਾ ਸੀ ਨਾ ਬਾਹਰ ਟੰਗ ਜਾਂਦੇ ਸੀ, ਘੰਟੀ ਖੜਕਾ ਜਾਂਦੇ ਸੀ ਦਰਵਾਜ਼ੇ 'ਤੇ। ਅਤੇ ਉਹ ਦੇ ਗਿਆ, ਗੁਰੂ ਜੀ ਆਏ ਕਾਲਜ ਤੋਂ, ਆਉਂਦੇ ਕਹਿੰਦੇ ਮਾਂ ਇਹ ਕੀ ਟੰਗਿਆ? ਉਹ ਕਹਿੰਦੇ ਭਾਈ ਚੱਲ ਆਪਣੇ 2-4 ਦਿਨ ਵਧੀਆ ਨਿਕਲ ਜਾਣਗੇ, ਸਬਜ਼ੀ ਦੇ ਗਿਆ ਕੋਈ ਤਾਜ਼ੀ, ਚੱਕ ਕੇ ਰੂੜੀਆਂ 'ਤੇ ਸੁੱਟਤੇ ਗਾਰਬੇਜ 'ਚ। ਕਹਿੰਦਾ ਇਹ ਕੀ ਕੀਤਾ? ਕਹਿੰਦਾ ਮਾਂ ਉਹ ਆਪਣਾ ਗ੍ਰਹਿ ਲਾ ਕੇ ਤੇਰੇ ਘਰ ਦੇ ਗਿਆ। ਕਹਿੰਦਾ ਤੈਨੇ ਕੀ ਕਰਨਾ? ਮਤਲਬ ਗੁਰੂ ਜੀ ਨੂੰ ਮਾਂ ਪਹਿਚਾਣ ਨਹੀਂ ਪਾਈ, ਕਹਿੰਦੀ ਪੁੱਤ ਮੈਂ ਨਹੀਂ ਪਹਿਚਾਣੀ। ਗੁਰੂ ਜੀ ਨੂੰ ਮਾਂ ਨੇ 2000 'ਚ ਪਛਾਣਿਆ, ਹੁਣ ਤੁਸੀਂ ਇਹ ਦੇਖ ਲਓ 2000 'ਚ ਪਛਾਣਨਾ ਗੁਰੂ ਜੀ ਨੂੰ ਕਿੱਡੀ ਬੜੀ ਗੱਲ ਹੈ। ਗੁਰੂ ਜੀ ਕਹਿੰਦੇ ਸੀ ਜਦ ਤੱਕ ਮੇਰੇ ਮਾਂ ਬਾਪ ਮੈਨੂੰ ਗੁਰੂ ਦੇ ਰੂਪ 'ਚ ਨਹੀਂ ਮਤਲਬ ਸਰੂਪ ਕਰਨਗੇ, ਮੇਰੇ ਮਾਂ ਬਾਪ ਨਹੀਂ ਹੈ, ਕਹਿੰਦੇ ਤਾਂ ਦੁਨਿਆਵੀ ਹੈ। ਇਸ ਕਰਕੇ ਗੁਰੂ ਜੀ ਲਈ ਤਾਂ ਕੋਈ ਅਹਿਮੀਅਤ ਨਹੀਂ ਹੈ। ਗੁਰੂ ਜੀ ਲਈ ਕੋਈ ਆਪਣੇ ਰਿਸ਼ਤੇਦਾਰਾਂ ਦਾ ਨਹੀਂ ਕਰਦੇ। ਲੋਕ ਕਹਿੰਦੇ ਨੇ ਜੀ ਉਹਦਾ ਕਰਦਾ, ਉਹਦਾ ਕਰਦਾ, ਕੋਈ ਰਿਸ਼ਤੇਦਾਰਾਂ ਦਾ ਨਹੀਂ ਕਰਦੇ ਗੁਰੂ ਜੀ। ਗੁਰੂ ਜੀ ਤਾਂ ਇੰਨੇ ਹੈ, ਰਿਸ਼ਤੇਦਾਰਾਂ ਨਾਲੋਂ ਤੁਹਾਡਾ ਕਰ ਦੇਣਗੇ, ਸੰਗਤ ਦਾ ਰਿਸ਼ਤੇਦਾਰ। ਉਹ ਕਹਿੰਦੇ ਮੈਂ ਕਰ ਹੀ ਨਹੀਂ ਸਕਦਾ, ਮੇਰੇ ਹੱਥ ਬੰਨੇ ਹੋਏ ਆ, ਮੈਂ ਆਪਣੇ ਰਿਸ਼ਤੇਦਾਰਾਂ ਨੂੰ ਕਿਸੇ ਨੂੰ ਕੁਛ ਦੇ ਹੀ ਨਹੀਂ ਸਕਦਾ। ਮੈਂ ਤੁਹਾਨੂੰ ਹੁਣ 27 ਦੀ ਗੱਲ ਦੱਸਦੀ ਹਾਂ। 27 ਨੂੰ ਮੈਂ ਗੁਰੂ ਜੀ ਕੋਲ ਹਰ ਹਫ਼ਤੇ ਜਾ ਰਹੀ ਸੀਗੀ 3 ਮਹੀਨਿਆਂ ਤੋਂ, ਮਹੀਨੇ 'ਚ 4-4 ਚੱਕਰ ਸਾਡੇ ਲਵਾ ਰਹੇ ਸੀ ਗੁਰੂ ਜੀ। ਅਤੇ ਮੇਰੇ ਹਸਬੈਂਡ ਗਾਲ ਕੱਢ ਕੇ ਕਹਿੰਦੇ ਰੀਤਾ ਤੈਨੂੰ ਤਾਂ ਆਪਣਾ ਘੁੰਮਣਾ ਫਿਰਨਾ ਅੱਛਾ ਲੱਗਦਾ, ਮੈਨੂੰ ਨੌਕਰੀ, ਮੇਰੀ ਤਾਂ ਨੌਕਰੀ ਨਾਲ ਹੀ ਸਾਰਾ ਕੁਛ ਹੈ। ਮੈਂ ਕਿਹਾ ਜੀ ਗੁਰੂ ਜੀ ਬੁਲਾ ਰਹੇ ਹਾਂ ਆਪਾਂ, ਚੱਲੋ ਚਲੋ ਜੀ। ਅਸੀਂ ਜਾਇਆ ਕਰੀ 27 ਨੂੰ ਸ਼ਾਮ ਨੂੰ, ਅਸੀਂ ਬੈਠੇ ਹਾਂ, ਗੱਲਾਂ ਮਾਰ ਰਹੇ ਹਾਂ। ਕਹਿੰਦੇ ਮੇਰੇ ਨਾਨਕੇ ਆਏ ਹੋਏ, ਇਹਨਾਂ ਨੂੰ ਲੈ ਜਾਏਗੀ? ਮੈਂ ਕਿਹਾ ਹਾਂਜੀ। ਮਾਰਦੇ ਗੱਲਾਂ ਗੁੱਲਾਂ, ਲੰਗਰ ਹੋ ਗਿਆ। ਫਿਰ ਉਸ ਤੋਂ ਬਾਅਦ ਜੋਸ਼ੀ ਨੂੰ ਕਹਿੰਦੇ ਜੋਸ਼ੀ ਲੈ ਇੱਕ ਵਾਰੀ ਫਿਰ ਰੋਟੀ ਖਿਲਾ ਦੇ ਆਂਟੀ ਨੂੰ। ਮੈਂ ਕਿਹਾ ਗੁਰੂ ਜੀ ਹੁਣ ਤਾਂ 1/2 ਘੰਟਾ ਤਾਂ ਹੋਇਆ ਮੈਨੂੰ ਖਾਈ ਨੂੰ ਲੰਗਰ, ਨਾ ਖਾ ਲਾ ਫਿਰ ਤੂੰ ਕਹੇਂਗੀ ਮੈਨੂੰ ਲੰਗਰ ਨਹੀਂ ਖਿਲਾਇਆ। ਚਲੋ ਜੀ, ਦੇ 2 ਫੁਲਕੇ ਫਿਰ ਖਾ ਲਏ, ਖਾ ਕੇ ਫਿਰ ਬੈਠ ਗਈ, ਬੈਠੇ ਰਹੇ। 12 ਵੱਜ ਗਏ,
ਐ ਕਰ ਤੂੰ ਆਪਣੇ ਬੱਚਿਆਂ ਦਾ ਵੀ ਲੰਗਰ ਪਾ ਕੇ ਲੈ ਜਾ। ਮੈਂ ਕਿਹਾ ਤੁਸੀਂ ਤਾਂ ਕਹਿੰਦੇ ਘਰ ਪ੍ਰਸ਼ਾਦ ਨਹੀਂ ਹੁੰਦਾ, ਰੋਟੀ ਬਣ ਜਾਂਦੀ ਹੈ। ਕਹਿੰਦੇ ਨਹੀਂ ਆਂਟੀ, ਅੱਜ ਪ੍ਰਸ਼ਾਦ ਹੈ, ਗੁਰੂ ਦੇ ਰਿਹਾ ਨਾ ਅੱਜ ਪ੍ਰਸ਼ਾਦ। ਆਪਣੇ ਅੰਦਰੋਂ ਡੱਬੇ ਜੇ ਚੱਕੇ ਜੀ, ਆਪ ਪਾਏ ਡੱਬੇ, ਪਠਾ ਕੇ ਮੈਨੂੰ ਲਿਫਾਫੇ 'ਚ ਪਾ ਕੇ ਦੇ ਦਿੱਤੇ, ਦੋ ਡੱਬੇ ਮਿਠਾਈ ਦੇ ਦਿੱਤੇ। ਚਲੋ ਦੇ ਦਿੱਤੇ। ਹੁਣ ਗੁਰੂ ਜੀ ਹਮੇਸ਼ਾ ਮੈਨੂੰ ਖਾਲੀ ਨਹੀਂ ਕਦੇ ਵੀ ਤੋਰਿਆ ਉਹਨਾਂ ਨੇ, ਚਾਹੇ ਕੁਛ ਦਿਨ ਦੇ ਦੰਦੇ ਜ਼ਰੂਰ ਸੀ। ਚਲੋ ਪਾਏ ਰਾਤ ਨੂੰ 12:30-1 ਵੱਜ ਗਿਆ। ਮੈਨੂੰ ਕਹਿੰਦੇ ਹੁਣ ਕੀ ਪ੍ਰੋਗਰਾਮ ਹੈ, ਜੇ ਤੁਹਾਡਾ ਪ੍ਰੋਗਰਾਮ ਉਹੀ ਮੇਰਾ। ਕਹਿੰਦੇ ਐਂ ਕਰ, ਫਿਰ ਜਾਂਦੇ ਜਾਂਦੇ ਮੈਨੂੰ ਪੁੱਠਿਆ ਦਾ ਕੜਾਹ ਤਾਂ ਖਿਲਾ ਜਾ। ਮੈਂ ਜੀ ਕੜਾਹ ਬਣਾਇਆ, ਬਣਾ ਕੇ ਗੁਰੂ ਜੀ ਦੇ ਉੱਤੇ ਕਟੋਰੀ ਪਾ ਕੇ ਸੰਗਤ ਨੂੰ ਵੰਡਤਾ। ਮੈਂ ਆ ਕੇ ਬੈਠਣ ਲੱਗਿਆ, ਮੈਨੂੰ ਕਹਿੰਦੇ ਲੈ ਅੱਧਾ ਤੂੰ ਖਾ ਲੈ। ਮੈਂ ਖਾ ਲਿਆ ਜੀ। ਮੈਂ ਕਿਹਾ ਗੁਰੂ ਜੀ ਜੱਫੀ ਤਾਂ ਪਾ ਲਓ ਅੱਜ ਇੱਕ। ਮੈਂ ਕਿਹਾ ਫਿਰ ਮੈਂ ਪਤਾ ਨਹੀਂ 8 ਦਿਨ ਨੂੰ ਆਵਾਂ, 10 ਦਿਨ ਨੂੰ ਆਵਾਂ। ਗੁਰੂ ਜੀ ਦੀ ਫੋਟੋ ਸਟਿੱਲ ਹੋ ਰਹੀ ਸੀ, ਗੁਰੂ ਜੀ ਸਟਿੱਲ ਹੋ ਰਹੇ ਸੀ। ਮੈਂ ਦਿਮਾਗ ਘੁੰਮ ਰਿਹਾ ਸੀ, ਮੈਂ ਕਿਹਾ ਮੇਰਾ ਹੀ ਦਿਮਾਗ ਖਰਾਬ ਹੋ ਗਿਆ, ਗੁਰੂ ਜੀ ਨੂੰ ਕਿਵੇਂ ਦੇਖ ਰਹੀ ਹਾਂ। ਮੈਂ ਗੁਰੂ ਜੀ ਨੂੰ ਜੱਫੀ ਪਾਉਣ ਗਈ ਹਾਂ, ਮੈਨੂੰ ਗੁਰੂ ਜੀ ਕਹਿੰਦੇ ਰੋਇਆ ਕਰੇਂਗੀ ਮੈਨੂੰ ਯਾਦ ਕਰਕੇ। ਮੈਂ ਕਿਹਾ ਗੁਰੂ ਜੀ ਰੋਂਦੀ ਮੇਰੀ ਜੁੱਤੀ, ਮੈਂ ਤਾਂ ਰੁਲਾ ਕੇ ਨਾ ਰੋਵਾਂ, ਮੈਂ ਕਿਉਂ ਰੋਊਂਗੀ। ਮੈਨੂੰ ਕੀ ਪਤਾ ਗੁਰੂ ਕਿੱਥੇ ਬੋਲ ਰਿਹਾ, ਮੈਂ ਆਪਣੇ ਧੁੰਨ 'ਚ, ਉਹ ਆਪਣੇ ਧੁੰਨ 'ਚ। ਚਲੋ ਆਖਰੀ ਸਾਨੂੰ ਪਿਆਰ ਨਹੀਂ ਕੀਤਾ ਗੁਰੂ ਜੀ ਨੇ, ਪੈਰ ਚੁੰਮ ਕੇ ਆਪਣਾ ਅੱਖਾਂ ਜੀਆਂ ਭਰ ਕੇ ਆ ਗਈ। ਮੈਂ ਕਿਹਾ ਅੱਜ ਗੁਰੂ ਮੇਰੇ ਨਾਲ ਨਾਰਾਜ਼ ਹੈ, ਮੈਨੂੰ ਨਹੀਂ ਪਤਾ ਸੀ ਵੀ ਗੁਰੂ ਤੋੜ ਰਿਹਾ ਆਪਣੇ ਨਾਲੋਂ ਮੈਨੂੰ। ਚਲੋ ਜਦ ਆ ਗਏ ਅਸੀਂ ਰਾਤ ਨੂੰ ਫੋਨ ਕਰਦੇ ਹਾਂ, ਕਿੱਥੇ ਹੋ? 3:00 ਵਜੇ। ਮੈਂ ਕਿਹਾ ਗੁਰੂ ਜੀ ਪਰੌਂਠੇ ਖਾ ਰਹੇ ਹਾਂ ਅਸੀਂ, ਆਲੂਆਂ ਵਾਲੇ, ਇਹਨਾਂ ਨੂੰ ਖਿਲਾ ਰਹੀ, ਭੁੱਖ ਲੱਗੀ ਹੈ। ਕਹਿੰਦੇ ਅੱਛਾ ਚੱਲ ਖਾ ਲਓ ਖਾ ਲਓ। ਸਵੇਰੇ ਅਸੀਂ 5 ਵਜੇ ਪਟਿਆਲੇ ਪਹੁੰਚੇ ਅਤੇ ਮੈਨੂੰ ਕਹਿੰਦੇ ਪਹੁੰਚ ਗਏ? ਮੈਂ ਕਿਹਾ ਹਾਂਜੀ। ਮਤਲਬ ਹਰ ਅੱਧੇ ਅੱਧੇ ਘੰਟੇ, ਦੋ ਦੋ ਘੰਟੇ ਬਾਅਦ ਫੋਨ ਆ ਰਿਹਾ। ਸਾਰੀ ਰਾਤ ਅਸੀਂ ਤਾਂ ਜਾਗ ਹੀ ਰਹੇ ਹਾਂ, ਉਹ ਵੀ ਜਾਗ ਰਹੇ, ਉਹ ਤਾਂ ਸੌਂਦਾ ਹੀ ਨਹੀਂ ਸੀ ਗੁਰੂ ਜੀ ਤਾਂ ਕਦੇ। ਜਿਸ ਦਿਨ ਸੌ ਗਏ ਉਸ ਦਿਨ ਪਰਲੇ ਆ ਜਾਂਦੇ ਸੀ। ਅਤੇ ਬਸ ਫਿਰ ਮੈਨੂੰ ਕਹਿੰਦੇ ਕੀ ਪ੍ਰੋਗਰਾਮ ਹੈ 10:00 ਵਜੇ। ਮੈਂ ਕਿਹਾ ਗੁਰੂ ਜੀ ਮੈਂ ਖਾਣਾ ਬਣਾ ਰਹੀ ਹਾਂ ਉਹਨਾਂ ਦਾ। ਕਹਿੰਦੇ ਤੂੰ ਨਹੀਂ ਸੁੱਤੀ? ਮੈਂ ਕਿਹਾ ਜੀ ਜੇ ਮੈਂ ਸੌਂ ਗਈ ਨਾ ਤਾਂ ਗੁਰੂ ਜੀ ਫਿਰ ਉੱਠਣਾ ਔਖਾ ਹੋ ਜਾਂਦਾ। ਕਹਿੰਦੇ ਹਾਂ ਉਹ ਤਾਂ ਠੀਕ ਹੈ। ਚਲੋ ਮੈਂ ਖਾਣਾ ਖੁਣਾ ਤਿਆਰ ਕੀਤਾ, 1:30 ਵਜੇ ਤੱਕ ਉਹਨਾਂ ਨੇ ਆਪਣਾ ਨਹਾ ਧੋ ਕੇ ਲੰਗਰ ਕੀਤਾ। ਕਹਿੰਦੇ 9:00 ਵਜੇ ਛੱਡਣ ਜਾਏਗੀ? ਮੈਂ ਕਿਹਾ ਜੀ ਉਹ ਤਾਂ ਕਹਿੰਦੇ ਅਸੀਂ ਟ੍ਰੇਨ 'ਚ ਜਾਵਾਂਗੇ, ਇੱਥੋਂ ਤਪੇ ਟ੍ਰੇਨ ਜਾਂਦੀ ਹੈ ਗੁਰੂ ਜੀ 3:30-4 ਵਜੇ। ਕਹਿੰਦੇ ਚੱਲ ਫਿਰ ਟ੍ਰੇਨ 'ਚ ਭੇਜ ਦੇ। ਕਹਿੰਦੇ ਆਹੋ ਉਹਨਾਂ ਨੂੰ ਪਤਾ ਵੀ ਕਿੱਥੇ ਲੈ ਕੇ ਜਾਣਗੇ, ਬਿਠਾਉਣਗੇ ਕਿੱਥੇ। ਚਲੋ ਮੈਂ ਵੀ ਇਗਨੋਰ ਜਿਹਾ ਕਰਤਾ। ਮੈਂ ਕਿਹਾ ਮੈਂ ਕਿਹਾ ਗੁਰੂ ਜੀ ਇਹ ਤਾਂ ਕੋਈ ਗੱਲ ਨਹੀਂ ਹੈ, ਵੀ ਠੀਕ ਹੈ ਉਹਨਾਂ ਦਾ ਮਨ ਹੈ ਤਾਂ ਦੇਖ ਲੈਣ। ਚਲੋ ਜੀ, ਕਹਿੰਦੇ ਦੰਦ ਕਸਾਈ ਦੇ ਦਿੱਤੀ? ਮੈਂ ਕਿਹਾ ਹਾਂਜੀ ਸਾਰਾ ਕੁਛ ਕਰਤਾ, ਤੁਸੀਂ ਚਿੰਤਾ ਨਾ ਕਰਿਆ ਕਰੋ। ਬਸ 28 ਤਾਰੀਖ ਗੱਲ ਹੋਈ ਹੈ, 29 ਸਵੇਰੇ ਹੋਈ ਹੈ, ਉਸ ਤੋਂ ਬਾਅਦ ਗੱਲ ਨਹੀਂ ਹੋਈ ਗੁਰੂ ਜੀ ਨਾਲ, ਕੁਛ ਨਹੀਂ ਹੋਇਆ। 30 ਤਾਰੀਖ ਸ਼ਾਮ ਨੂੰ, ਰਾਤ ਨੂੰ 12:30-12 ਵਜੇ ਗੁਰੂ ਜੀ ਦਾ ਫੋਨ ਆਉਂਦਾ ਬਾਪੂ ਜੀ ਦਾ ਕਿ ਮੁੰਨਾ ਬੇਟੇ ਫਟਾਫਟ ਬੇਟੇ ਗੁਰੂ ਲਈ ਪਾਠ ਕਰ ਅਤੇ ਪਾਣੀ 'ਚ ਦੀਵਾ ਲਾ ਦੇ। ਮੈਂ ਕਿਹਾ ਅੱਛਾ ਜੀ। ਮੈਂ ਜਿਸ ਤਰ੍ਹਾਂ ਦੀਵਾ ਲਾਵਾਂ ਬੁੱਝੇ ਮੇਰਾ ਤਾਂ ਦਿਲ ਬੈਠ ਗਿਆ। ਮੈਂ ਕਿਹਾ ਜੀ ਗੁਰੂ ਜੀ ਤਾਂ ਹੈ ਨਹੀਂ। ਮੈਨੂੰ ਕਹਿੰਦੇ ਤੂੰ ਪੁੱਠਾ ਬੋਲਦੀ। ਮੈਂ ਕਿਹਾ ਜੀ ਮੇਰੀ ਆਤਮਾ ਜਵਾਬ ਦੇ ਰਹੀ ਹੈ, ਮੈਂ ਕੀ ਕਰਾਂ। ਫਿਰ ਰਾਤ ਨੂੰ ਮੈਨੇ 12:30-1:30 ਵਜੇ ਡਾਕਟਰ ਤ੍ਰਿਹਨ ਨੂੰ ਫੋਨ ਕੀਤਾ। ਮੈਂ ਕਿਹਾ ਡਾਕਟਰ ਸਾਹਿਬ ਇਸ ਤਰ੍ਹਾਂ ਕਰਕੇ ਕੀ ਸਿਚੁਏਸ਼ਨ ਹੈ? ਉਹ ਕਹਿੰਦੇ ਜੀ ਗੁਰੂ ਜੀ ਨੂੰ ਵੈਂਟੀਲੇਟਰ 'ਤੇ ਪਾ ਦਿੱਤਾ ਅਤੇ ਮੁਸ਼ਕਿਲ ਹੀ ਹੈ। ਮੈਂ ਕਿਹਾ ਜੀ ਠੀਕ ਹੈ। ਮਤਲਬ ਉਹ ਕਹਿੰਦੇ ਵੈਸੇ ਅਸੀਂ ਵੈਂਟੀਲੇਟਰ 'ਤੇ ਪਾ ਦਿੱਤਾ। ਸਵੇਰੇ 5 ਵਜੇ ਫਿਰ 31 ਮਈ ਨੂੰ ਡਿਕਲੇਅਰ ਕੀਤਾ ਵੀ ਗੁਰੂ ਜੀ ਚਲੇ ਗਏ, ਝੋਲਾ ਛੱਡ ਗਏ। ਮਤਲਬ ਗੁਰੂ ਜੀ ਨੇ ਕਦੇ ਇਹ ਨਹੀਂ ਮਹਿਸੂਸ ਹੋਣ ਦਿੱਤਾ ਸਾਨੂੰ ਵੀ ਮੈਂ ਬਾਹਰ ਹਾਂ, ਤੋਂ ਤੁਹਾਡੇ ਨਾਲ ਨਹੀਂ ਹਾਂ। ਮਤਲਬ ਤੁਸੀਂ ਖੁਦ ਮਹਿਸੂਸ ਕਰੋਗੇ ਅੱਜ ਦਾ ਸਤਸੰਗ ਕਰਕੇ। ਮੇਰੇ ਨਾਲ ਇੰਨਾ ਕੁ ਪ੍ਰੋਮਿਸ ਕਰ ਲਓ ਕਿ ਤੁਸੀਂ ਗੁਰੂ ਨੂੰ ਕੋਈ ਫੂਫਾਂ ਕੋਈ ਦਿਖਾਵਾ ਇਹ ਸਭ ਬੰਦ ਕਰਕੇ ਨਾ ਗੁਰੂ ਦੇ ਚਰਨੀ ਲੱਗ ਜਾਓ। ਇੱਕ ਗੁਰੂ ਨੂੰ ਵੇਚਣਾ ਬੰਦ ਕਰੋ। ਦੇਖੋ ਬ੍ਰੈਸਲੇਟ ਹੋਰ ਇਹ ਚੀਜ਼ਾਂ ਤੁਸੀਂ ਵੇਚ ਰਹੇ ਹੋ, ਫੋਟੋਆਂ ਦੇ ਦਿਉ, ਸਿੰਪਲ ਜਿੰਨੀ ਕੁ ਫੋਟੋ ਬਣਾ ਸਕਦੇ ਦੇ ਦਿਉ। ਕੋਈ ਗੁਰੂ ਇਹ ਤਾਂ ਕਹਿੰਦਾ ਨਹੀਂ ਵੀ ਰੋਜ਼ ਫੋਟੋਆਂ ਵੰਡੋ। ਤੁਸੀਂ ਨਵੀਂ ਸੰਗਤ ਆ ਉਹਨਾਂ ਨੂੰ ਕਹੋਗੇ ਜੀ ਤੁਹਾਨੂੰ ਕੀ ਚਾਹੀਦਾ, ਜਿਹਦੇ ਕੋਲ ਨਹੀਂ ਫੋਟੋ ਉਹਨੂੰ ਦੇ ਦਿਉ। ਇੱਕ ਫੋਟੋ ਨਾਲ ਵੀ ਗੁਰੂ ਦਾ ਰੂਪ ਉਹੀ ਹੈ, 10 ਫੋਟੋਆਂ ਨਾਲ ਵੀ ਉਹੀ ਰੂਪ ਹੈ। ਉਹ ਤੁਹਾਡੀ ਆਪਣੀ ਸ਼ਰਧਾ ਹੈ, ਚਾਹੇ 10 ਲਗਾਓ, ਚਾਹੇ 1 ਲਗਾਓ, ਚਾਹੇ 10-50 ਲਗਾਓ, ਪਰ ਗੁਰੂ ਨੂੰ ਆਪਣੇ ਧਿਆਨ 'ਚ ਰੱਖੋ, ਨਾ ਕਿ ਗੁਰੂ ਨੂੰ ਆਪਣੇ ਤੋਂ ਦੂਰ ਕਰੋ। ਗੁਰੂ ਦੂਰ ਹੋ ਗਿਆ ਤੁਸੀਂ ਖਾਲੀ ਹੋ, ਤੁਹਾਡੀ ਕੋਈ ਬੁੱਕਤ ਨਹੀਂ ਹੈ। ਹੁਣ ਤੁਹਾਨੂੰ ਗੁਰੂ ਨਾਲ ਸਾਰੇ ਪੁੱਛਦੇ ਹੈ, ਆਂਟੀ ਠੀਕ ਹੋ? ਜੈ ਗੁਰੂ ਜੀ, ਜੈ ਗੁਰੂ ਜੀ। ਤੁਹਾਡੇ ਕੋਲ 20 ਫੋਨ ਆਉਂਦੇ ਆ ਸੰਗਤ ਦੇ। ਜਿਸ ਦਿਨ ਤੁਸੀਂ ਗੁਰੂ ਨੇ ਨਿਕਲ ਗਿਆ ਤੁਹਾਡੇ 'ਚੋਂ, ਤੁਹਾਨੂੰ ਕਿਸੇ ਨੇ ਇੱਕ ਪਾਣੀ ਨੂੰ ਵੀ ਨਹੀਂ ਪੁੱਛਣਾ ਵੀ ਆਂਟੀ ਤੁਸੀਂ ਕਿੱਥੇ ਹੋ। ਗੁਰੂ ਜੀ 'ਚ ਇੰਨੀ ਤਾਕਤ ਹੈ, ਹੁਣ ਵੀ ਤਾਕਤ ਹੈ, ਹੁਣ ਵੀ ਗੁਰੂ ਜੀ ਦੀ ਇੰਨੀ ਕਿਰਪਾ ਹੈ ਕਿ ਜੋ ਵੀ ਗੁਰੂ ਜੀ ਨੇ ਕਿਹਾ ਸੀ ਉਹ ਕਰਦਾ ਹੈ ਅਤੇ ਉਹਦੇ ਕਲਿਆਣ ਹੁੰਦੇ ਹੈ। ਮੇਰੇ ਹੁਣ ਇੱਕ ਦਿੱਲੀ ਹੈ ਲੇਡੀ,
ਉਹਨਾਂ ਦਾ ਕੈਂਸਰ ਕਿਉਂ ਕੀਤਾ। ਇੱਕ ਪਟਿਆਲੇ ਹੈ ਆਦਮੀ ਸਰਦਾਰ ਜੀ, ਉਹਦਾ ਕੈਂਸਰ ਕਿਉਂ ਕੀਤਾ। ਹੋਰ ਕਈ ਐਸੇ ਹੈ ਕਿ ਜਿਹੜੇ ਮੌਤ ਤੋਂ ਵਾਪਿਸ ਲੈ ਕੇ ਆਏ। ਇਹ ਗੱਲ ਨਹੀਂ ਹੈ ਵੀ ਗੁਰੂ ਜੀ ਨਹੀਂ ਕਰਦੇ, ਗੁਰੂ ਜੀ ਬਹੁਤ ਕਰਦੇ ਹੈ, ਹੁਣ ਵੀ ਕਰ ਰਹੇ ਹੈ ਔਰ ਕਰਨਗੇ ਵੀ। ਤੁਸੀਂ ਮਿਹਰਬਾਨੀ ਕਰਕੇ ਉਹਨਾਂ ਦੇ ਨਾ ਮੰਤਰ ਜਾਪ ਕਰੋ, ਓਨੋ ਸ਼ਿਵਾਏ ਬੋਲੋ, ਗਾਇਤਰੀ ਮੰਤਰ ਜਾਪ ਕਰੋ, ਇਹ ਗੱਲਾਂ ਛੱਡੋ। ਆਹ ਵੀ ਗੁਰੂ ਜੀ ਦੀ ਕਿਰਪਾ ਹੈ ਕਿ ਜਿਹੜੇ ਸਾਰਿਆਂ ਨੇ ਲਿੰਕ ਜੋੜ ਕੇ ਆਪਣੇ ਆਪ 'ਚ ਗੁਰੂ ਦੀ ਸੰਗਤ, ਨਵੀਂ ਸੰਗਤ ਨੂੰ, ਵਿਚਾਰੀ ਨੂੰ ਖਾਸ ਕਰ ਨਹੀਂ ਪਤਾ ਸੀ ਵੀ ਗੁਰੂ ਦੀ ਮਹਿਮਾ ਕੀ ਹੈ। ਉਹ ਵਿਚਾਰੇ ਜਾਂਦੇ ਸੀ, ਲੰਗਰ ਪ੍ਰਸ਼ਾਦ ਖਾਇਆ, ਚਾਹ ਪ੍ਰਸ਼ਾਦ ਲਿੱਤਾ, ਸਮੋਸਾ ਪ੍ਰਸ਼ਾਦ ਲਿਆ, ਉਹ ਇੰਨੇ 'ਚ ਹੀ ਬਹੁਤ ਖੁਸ਼ ਹੋ ਜਾਂਦੇ ਸੀ ਵੀ ਸਾਨੂੰ ਤਾਂ ਬਹੁਤ ਕੁਛ ਮਿਲ ਗਿਆ। ਮਗਰ ਨਹੀਂ, ਉਹਨਾਂ ਨੂੰ ਇਹ ਗੁਰੂ ਨੇ, ਗੁਰੂ ਦਾ ਹੁਕਮ ਹੋਇਆ ਜਿਹੜਾ ਤੁਹਾਨੂੰ, ਇਹ ਗੁਰੂ ਨੇ ਅੱਜ ਤੋਂ 93 'ਚ ਭਵਿੱਖਬਾਣੀ ਜਿਹੜੀ ਹੁਣ ਤੁਸੀਂ ਚੱਲ ਰਹੀ ਹੈ ਕੀਤੀ ਸੀ ਕਿ 2020 'ਚ ਅੰਟੀ ਤਰ ਪਰਲੇ ਆ ਜਾਊਗੀ, ਇਹ 27 ਤੱਕ ਰਹੂਗੀ, 2027 ਤੱਕ। ਸੋ 2020 ਤੱਕ ਤਾਂ ਬਹੁਤ ਜ਼ਿਆਦਾ ਰਹੂਗੀ, ਉਸ ਤੋਂ ਬਾਅਦ 21 'ਚ ਘੱਟ ਗਈ, ਵੱਧ ਗਈ, ਘੱਟ ਗਈ, ਵੱਧ ਗਈ, ਇਹੀ ਚੱਲਦੀ ਰਹੂ। ਠੀਕ ਹੈ, ਜੈ ਗੁਰੂ ਜੀ।